हाँ जी, अपना सबजैक्ट का सिलेबस है जो ऑलमोस्ट कंप्लीट हो चुका है। हुण असी जिहड़ा साडा एक नैक्सट सबजैक्ट हैगा सीडीपी कहिंदे ने जिहनूं चाइल्ड डेवलपमेंट एंड पेडागोजी, वो शुरू करांगे। ये सबजैक्ट है जिहड़ा इंट्रस्टिंग भी है, बस इहदे च इही है कि कुछ साइकोलॉजिस्ट दीआं थ्यूरीज आउणगीआं, थ्यूरीज दे विच उहनां दे वक्रे वक्रे नाम ने जिहड़ीआं टर्मां ने वो याद रखणीआं पैणगीआं थोड़ीआं, अदरवाइज ये असं फैमिली रहे हैं सारिया चीज़ा अपने ये पढ़िया हुई ने साइकोलॉजी के असी जो साइकोलॉजी पढ़ी थी बी पी एड एम पी एड तो सारिया चीज़ा असं पढ़िया हुई ने, जस्ट दो चार चीज़ा ये नवी एड होंगे वो आप देख लाँगे कि चीज़ा एड हो गई हैं। तो सी डी पी की फुल फॉर्म की है चाइल्ड डेवलपमेंट एंड पेडागोजी। हूँ पहली टर्म की है साढ़े को चाइल्ड डेवलपमेंट, हूँ जाने के असे सारे घर असी देखा कि साढ़े कोई ना कोई छोटा बच्चा होगा, जदों बच्चे का जन्म होंदा तो बच्चा की है जन्म तो लैके सीखना शुरू कर देता। असी बहुत चीज़ा ने जिहड़ियां नोट करते हैं कि साडा बच्चा जो छे महीने का सी उदों की करता सी, साडा बच्चा जो एक साल का सी उह तुरन लग गया जां बैठन लग गया, डेढ़ साल का हो गया ना किसी की उम्र पढ़ के तुर रहा जां कल्ला तुरन लग गया, डेढ़ साल का होकर कि शब्द बोलन लग गया सी, दो साल का होकर भी की किया, ढाई साल का होकर हूँ चाइल्ड की है यानी कि डिवेलप कर रहा है, जो बड़ा हो रहा तो बड़ा होने के नाल नाल किहड़ियां किहड़ियां चीज़ां वो सीख रहा है। चाइल्ड डिवेलपमेंट की चीज़ है कि बच्चा जिहड़ा वो जन्म लैण तो बाद किहड़ियां किहड़ियां चीज़ां सीख रहा साडे घरदियां तों जां साडे बाहरले वातावरण तों, तां वो सारी चीज़ें पढ़दियां ने असीं चाइल्ड डिवेलपमेंट दे विच। असी सारिया ने अपने घर अपने बच्चों को बड़े होंदे देखिया भी है, असी खुद भी बड़े हुए हैं, बहुत सारिया चीज़ा ने जो असी पढ़ा सानू लगेगा कि हाँ ये चीज़ा उ जिहड़ियां असी देखिया ने सुनिया ने, बस की होगा जस्ट उन्होंने इतने नेम वक्रे होंगे, उन्होंने टर्मां नूं इन्होंने की देता नाम देता। बाकी चाइल्ड डिवेलपमेंट बारे वक्ो वक्रे बंदियां दे वक्ो वक्रे विचार होणगे, कोई कहिंदा कि एक साल दे विच कोई बच्चा ये चीज़ सीख जाता है जी, दूसरे ने अमेरिका खोज की उत्थे दे बच्चे ते कहिंदा कि डेढ़ साल दा ये कुछ करन लग जाता है, कोई बंदा कहिंदा कि एनवायरमेंट जी बच्चे नूं अफेक्ट करदा है, जिहा जिहा वातावरण देवांगे उहिहा जिहा बच्चा वड्डा होगा, कोई कहिंदा जी हैरिटी मैटर करदी है बच्चे दे जीन किहो जिहे ने उहिहा जिहा बच्चा डिवेलप होगा, कोई कह रहा है कि जेकर असीं दोनों नूं मिला के चलांगे तां असीं किसी कंक्लूजन ते पहुँच सकते हैं, कोई कहिंदा कि सुसाइटी मैटर करती है कि असीं कहिड़ी सुसाइटी दे विच पैदा होए हां, कोई कहिंदा लैंग्वेज मैटर करती है, यानी कि साडे अपने भी कुछ व्यू हो सकते हैं, उन्होंने बंदियां दे अपने व्यू ने जिहड़े पब्लिश हो के साडे कोल किताबां दे रूप च आ गए, हो सकता है उही चीज़ां असीं भी सोचते हुई कि मेरा बच्चा जो एडा है तो वह की कर रहा है, होर वड्डा होकर की कर रहा है, असी भी हले डिवेलपमेंट की स्टेज के क्योंकि डिवेलपमेंट जन्म तो मरण तक चलती है, तो साढ़े बच्चे भी जो तक साड़ी डैथ नहीं होती बहुत सारे चेंजेस आएंगे। हुण ये तो टर्म है कि साड़ी चाइल्ड डिवेलपमेंट के बच्चे का जन्म होने तो बाद जदों उसका विकास होना शुरू होता है तो विकास होने के नाल नाल किहड़ियां किहड़ियां चीज़ां बच्चा सीखता जाता है, कुछ घरदियां तो सीखता है कुछ बाहरले समाज तो सीखता है, पर क्योंकि असी पोस्टां का पेपर दे रहे हैं जिहड़ियां पोस्टां ने साडी कादी भर्ती करनी है एक टीचर दी, तां एक टीचर का डायरैक्टली संबंध किहदे नाल है बच्चे दे नाल, तां साडे लई एक वर्ड यूज किया गया इत्थे पैडागोजी। पैडागोजी का मतलब की है कि एक अध्यापक है जिहड़ा वह एक बच्चे दे नाल संवाद किस तरह रचाऊगा, वह एक बच्चे क्योंकि एक क्लास के विच 20 बच्चे ने ते सारे बच्चे ने जिहड़े असी साइकोलॉजी की कहती है कि कदे भी सारे इको जे नहीं हो सकते, सारे छोटे दो बच्चे भी कदे भी इको जे नहीं हो सकते, कौन कहता साइकोलॉजी कहती है, तो जो तुहाडे सामने 20 बच्चे बैठे ने तो जेकर तुहानूं पैडागोजी पता है कि एक बच्चे को पढ़ाउण दा तरीका वक्रा हो सकता, दूसरे को पढ़ाउण दा वक्रा, तीसरे को वक्रा, हुण नाल दी नाल की चल रही है चाइल्ड डिवेलप हो रहा, तुहाडे कोल जे बच्चा आया 3 साल दा 3 साल दा ही रहेगा, 4 दा भी होगा 5 दा भी होगा, हुण जेकर सानूं पहलां कोई ये चीज़ पढ़ी होगी कि 3 साल का बच्चा किस तरह दी चीज़ां सीख सकता है, 4 साल का बच्चा किस तरह दी चीज़ां सीख सकता है, 5 साल का बच्चा किस तरह दी चीज़ां सीख सकता है, तो सानूं किहड़ियां चीज़ां फिर उसके अकॉर्डिंग उसनूं सिखाउणियां चाहीदियां ने, कितना कु उस समय मानसिक विकास होया तो वह मैं शरीरिक गतिविधियां किहड़ियां करा सकता, उसका शरीरिक विकास है जिहड़ा कितना कु होया, तो यह सारा कुछ सानूं कौन दसूगा, पैडागोजी दसूगी, क्योंकि बच्चे ने स्कूल के किहदे नाल इंटरैक्ट करना है, टीचर के नाल इंटरैक्ट करना है, तो सानू चाइल्ड डिवेलपमेंट क्यों पढ़नी पै रही है, क्योंकि जो बच्चा अपने घरों निकल के पहली बार समाज के पैर रखेगा तो वह पहला पैर कितने रखेगा,
ਸਕੂਲ ਦੇ ਵਿੱਚ ਰੱਖੂਗਾ ਤੇ ਸਕੂਲ ਦੇ ਵਿੱਚ ਉਹਨੂੰ ਕੌਣ ਮਿਲੂਗਾ ਉਹਦਾ ਅਧਿਆਪਕ ਮਿਲੂਗਾ ਹੁਣ ਉੱਥੇ ਸਭ ਤੋਂ ਪਹਿਲਾਂ ਅਧਿਆਪਕ ਨੇ ਕੀ ਦੇਖਣਾ ਹੈ ਕਿ ਵਟ ਇਜ਼ ਦਾ ਰਾਈਟ ਮੈਥਡ ਆਫ ਟੀਚਿੰਗ ਕਿਹੜਾ ਸਹੀ ਮੈਥਡ ਹੈ ਜਿਹਦੇ ਨਾਲ ਉਹ ਬੱਚਿਆਂ ਨੂੰ ਪੜ੍ਹਾ ਸਕਦਾ ਹੈ ਕਿਉਂਕਿ ਇੱਕ ਛੋਟੇ ਬੱਚਿਆਂ ਨੂੰ ਪੜ੍ਹਾਉਣ ਦਾ ਮੈਥਡ ਅਤੇ ਇੱਕ ਵੱਡੇ ਬੱਚਿਆਂ ਨੂੰ ਪੜ੍ਹਾਉਣ ਦਾ ਮੈਥਡ ਕੀ ਹੋਊਗਾ ਬਿਲਕੁਲ ਡਿਫਰੈਂਟ ਹੋਊਗਾ ਹੈ ਨਾ ਇੱਕ ਸਪੈਸ਼ਲ ਚਾਈਲਡ ਨੇ ਉਹਨਾਂ ਨੂੰ ਪੜ੍ਹਾਉਣ ਦਾ ਮੈਥਡ ਵੱਖਰਾ ਹੋਊਗਾ ਇੱਕ ਇੰਟੈਲੀਜੈਂਟ ਬੱਚੇ ਨੇ ਉਹਨਾਂ ਨੂੰ ਪੜ੍ਹਾਉਣ ਦਾ ਮੈਥਡ ਵੱਖਰਾ ਹੋਊਗਾ ਇੱਕੋ ਕਲਾਸ ਦੇ ਵਿੱਚ ਵੀਕ ਸਟੂਡੈਂਟਸ ਨੇ ਉਹਨਾਂ ਨੂੰ ਪੜ੍ਹਾਉਣ ਦਾ ਮੈਥਡ ਸਾਨੂੰ ਵੱਖਰਾ ਕਰਨਾ ਪਊਗਾ ਜਿਹੜੇ ਇੰਟੈਲੀਜੈਂਟ ਨੇ ਉਹਨਾਂ ਨੂੰ ਪੜ੍ਹਾਉਣ ਦਾ ਮੈਥਡ ਵੱਖਰਾ ਕਰਨਾ ਪਊਗਾ ਤਾਂ ਮੈਥਡ ਆਫ ਟੀਚਿੰਗ ਕੀ ਹੈ ਸਾਡਾ ਇਹ ਡਿਪੈਂਡ ਕਰਦਾ ਕਿ ਅਸੀਂ ਪੜ੍ਹਾ ਕੀ ਨੂੰ ਰਹੇ ਹਾਂ ਕਿੰਨੀ ਕੁ ਆਈ ਕਿਊ ਲੈਵਲ ਵਾਲੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਕਿੰਨੀ ਏਜ ਵਾਲੇ ਬੱਚਿਆਂ ਨੂੰ ਅਸੀਂ ਪੜ੍ਹਾ ਰਹੇ ਹਾਂ ਦੂਸਰੀ ਚੀਜ਼ ਜਦੋਂ ਮੈਂ ਤੁਹਾਨੂੰ ਕੋਈ ਵੀ ਚੀਜ਼ ਪੜ੍ਹਾ ਰਿਹਾ ਤਾਂ ਅਗਲੀ ਚੀਜ਼ ਮੇਰੇ ਕੋਲ ਕੀ ਹੈ ਤੁਹਾਡੀ ਫੀਡਬੈਕ ਹੈ ਨਾ ਕਿ ਮੈਂ ਜਿਹੜੀ ਚੀਜ਼ ਪੜ੍ਹਾ ਰਿਹਾ ਤੁਹਾਡੇ ਸਮਝ ਆ ਰਹੀ ਹੈ ਕਿ ਨਹੀਂ ਆ ਰਹੀ ਅਗਲੀ ਚੀਜ਼ ਜੇ ਤੁਸੀਂ ਕਹਿ ਰਹੇ ਹੋ ਕਿ ਹਾਂ ਸਮਝ ਆ ਰਹੀ ਹੈ ਤਾਂ ਲਾਸਟ ਮੈਂ ਕੀ ਕਰੂੰਗਾ ਅਸੈਸਮੈਂਟ ਵੀ ਕਰੂੰਗਾ ਕਿ ਹਾਂ ਜਿੰਨਾ ਕੁਛ ਮੈਂ ਤੁਹਾਨੂੰ ਪੜ੍ਹਾਇਆ ਮੈਂ ਕੋਈ ਟੈਸਟ ਲਊਂਗਾ ਮੈਂ ਕੋਈ ਸਪੋਰਟਸ ਐਕਟੀਵਿਟੀ ਕਰਾ ਕੇ ਦੇਖੂੰਗਾ ਜੇ ਸਪੋਰਟਸ ਦਾ ਟੈਸਟ ਲੈਣਾ ਜੇਕਰ ਮੈਂ ਤੁਹਾਡੀ ਲਿਖਾਈ ਦਾ ਟੈਸਟ ਲੈਣਾ ਮੈਂ ਅੱਖਰ ਲਗਾ ਕੇ ਦੇਖੂੰਗਾ ਐਟ ਲਾਸਟ ਤੁਹਾਨੂੰ ਪੜ੍ਹਾਉਣ ਤੋਂ ਬਾਅਦ ਮੈਂ ਅਸੈਸਮੈਂਟ ਵੀ ਕਰੂੰਗਾ ਕਿ ਜਿਹੜੀ ਚੀਜ਼ ਮੈਂ ਤੁਹਾਨੂੰ ਪੜ੍ਹਾਈ ਹੈ ਤੁਸੀਂ ਉਹ ਕਿੱਥੋਂ ਤੱਕ ਅਚੀਵ ਕੀਤੀ ਹੈ ਜਿਹਨੂੰ ਅਸੀਂ ਅਕੈਡਮਿਕ ਅਚੀਵਮੈਂਟ ਬੋਲਦੇ ਹਾਂ ਤਾਂ ਇਹ ਦੋ ਟਰਮਾਂ ਨੇ ਸਾਡੇ ਕੋਲ ਚਾਈਲਡ ਡਿਵੈਲਪਮੈਂਟ ਬੱਚਾ ਮਾਤਾ ਦੀ ਕੁੱਖ ਦੇ ਵਿੱਚੋਂ ਨਿਕਲਣ ਸਾਰ ਕੀ ਕਰਨਾ ਸ਼ੁਰੂ ਕਰ ਦਿੰਦਾ ਆਪਣਾ ਵਿਕਾਸ ਕਰਨਾ ਸ਼ੁਰੂ ਕਰ ਦਿੰਦਾ ਵਾਧਾ ਕਰਨਾ ਸ਼ੁਰੂ ਕਰ ਦਿੰਦਾ ਬਹੁਤ ਸਾਰੀਆਂ ਚੀਜ਼ਾਂ ਉਹ ਨਾਲ ਦੀ ਨਾਲ ਸਿੱਖਣਾ ਸਟਾਰਟ ਕਰ ਦਿੰਦਾ ਬਸ ਅਸੀਂ ਉਹੀ ਚੀਜ਼ਾਂ ਦੇਖਣੀਆਂ ਨੇ ਕਿ ਕਿਹੜੇ ਏਜ ਦੇ ਵਿੱਚ ਬੱਚਾ ਕਿਹੜੀਆਂ ਚੀਜ਼ਾਂ ਸਿੱਖ ਰਿਹਾ ਅਤੇ ਵੱਖੋ ਵੱਖਰੇ ਸਾਈਕੋਲੋਜਿਸਟ ਅਸੀਂ ਦੇਖਾਂਗੇ ਕਿ ਜਿਹੜੇ ਕਹਿੰਦੇ ਨੇ ਕਿ ਆਹ ਏਜ ਦੇ ਵਿੱਚ ਬੱਚੇ ਨੂੰ ਇਸ ਤਰ੍ਹਾਂ ਸਿਖਾਉਣਾ ਚਾਹੀਦਾ ਕੋਈ ਕਹਿੰਦਾ ਇਸ ਏਜ ਦੇ ਵਿੱਚ ਬੱਚੇ ਨੂੰ ਇਸ ਤਰ੍ਹਾਂ ਸਿਖਾਉਣਾ ਚਾਹੀਦਾ ਹੁਣ ਕੋਈ ਕਹਿੰਦਾ ਹੈ ਕਿ ਬੱਚੇ ਦੀ ਜੇਕਰ ਪਹਿਲਾਂ ਜਿਹੜੇ ਪੁਰਾਣੇ ਸਾਈਕੋਲੋਜਿਸਟ ਸੀ ਉਹ ਕਹਿੰਦੇ ਕਿ ਜਿਵੇਂ ਦੇ ਜੀਨ ਨੇ ਬੱਚਾ ਉਵੇਂ ਦਾ ਹੀ ਬਣੂਗਾ ਉਹ ਕਹਿੰਦੇ ਅਸੀਂ ਕੁਛ ਚੇਂਜ ਨਹੀਂ ਕਰ ਸਕਦੇ ਪਰ ਉਸ ਤੋਂ ਬਾਅਦ ਫਿਰ ਬਿਹੇਵੀਅਰਿਸਟ ਆਉਂਦੇ ਨੇ ਜਿਵੇਂ ਵਾਟਸਨ ਆਉਂਦਾ ਉਹ ਕਹਿੰਦਾ ਕਿ ਜੀਨ ਦਾ ਕੋਈ ਚੱਕਰ ਨਹੀਂ ਤੁਸੀਂ ਮੈਨੂੰ ਇੱਕ ਬੱਚਾ ਦਿਓ ਮੈਨੂੰ ਦੱਸੋ ਤੁਸੀਂ ਨੇ ਬਣਾਉਣਾ ਕੀ ਹੈ ਚੋਰ ਬਣਾਉਣਾ ਮੈਂ ਚੋਰ ਬਣਾਊਂਗਾ ਤੁਸੀਂ ਉਹਨੂੰ ਸਾਇੰਟਿਸਟ ਬਣਾਉਣਾ ਮੈਂ ਸਾਇੰਟਿਸਟ ਬਣਾ ਦੂੰਗਾ ਤੁਸੀਂ ਮੈਨੂੰ ਜਿਵੇਂ ਮਰਜ਼ੀ ਦਾ ਬੱਚਾ ਲਿਆ ਕੇ ਦੇ ਦਿਓ ਤਾਂ ਜਾਣੀ ਕਿ ਇਹ ਕੀ ਚੀਜ਼ ਹੈ ਤਾਂ ਹੈਰੀਡਿਟੀ ਅਤੇ ਇਨਵਾਇਰਮੈਂਟ ਡਾਇਰੈਕਟਲੀ ਕੀ ਕਰਦੇ ਨੇ ਇੰਪੈਕਟ ਪਾਉਂਦੇ ਨੇ ਇਫੈਕਟ ਪਾਉਂਦੇ ਨੇ ਕਿਹਦੇ 'ਤੇ ਪਾਉਂਦੇ ਨੇ ਇੱਕ ਬੱਚੇ ਦੇ ਵਿਕਾਸ ਦੇ ਅਸੀਂ ਇੱਥੇ ਬੈਠੇ ਹਾਂ ਬੇਸ਼ੱਕ ਇੰਨੇ ਵੱਡੇ ਹੋ ਗਏ ਹਾਂ ਪਰ ਸਾਡੀ ਸੁਸਾਇਟੀ ਹੈ ਕਿਤੇ ਨਾ ਕਿਤੇ ਸਾਨੂੰ ਕੀ ਕਰਦੀ ਹੈ ਇਫੈਕਟ ਕਰਦੀ ਹੈ ਜਿਹੜੇ ਸਾਡੇ ਕੰਮਕਾਰ ਨੇ ਜਿਹੜਾ ਵੀ ਤੁਸੀਂ ਡੇਲੀ ਕੋਈ ਚੀਜ਼ ਕਰਦੇ ਹੋ ਕਿਤੇ ਨਾ ਕਿਤੇ ਤੁਹਾਡੇ ਆਲੇ ਦੁਆਲੇ ਤੋਂ ਪ੍ਰਭਾਵਿਤ ਹੈਗੀ ਹੈ ਅੱਜ ਵੀ ਅਸੀਂ ਕਿਸੇ ਚੀਜ਼ ਨੂੰ ਕਹਿੰਦੇ ਕਿ ਨਹੀਂ ਯਾਰ ਆਹ ਚੀਜ਼ ਨਹੀਂ ਕਰਨੀ ਚਾਹੀਦੀ ਤਾਂ ਉਹ ਲੋਕ ਕੀ ਕਹਿਣਗੇ ਇਟ ਮੀਨਸ ਕੀ ਹੈ ਸੁਸਾਇਟੀ ਕੀ ਕਰ ਰਹੀ ਹੈ ਸਾਨੂੰ ਇਫੈਕਟ ਕਰ ਰਹੀ ਹੈ ਅਤੇ ਜਾਣੀ ਕਿ ਅਸੀਂ ਅੱਜ ਵੀ ਕੀ ਹੋ ਰਹੇ ਹਾਂ ਡਿਵੈਲਪ ਹੋ ਰਹੇ ਹਾਂ ਕਿਸੇ ਨਾ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਅੱਜ ਵੀ ਜਾਰੀ ਹੈ ਅਤੇ ਜਦੋਂ ਤੱਕ ਸਾਡੀ ਡੈਥ ਨਹੀਂ ਹੁੰਦੀ ਉਦੋਂ ਤੱਕ ਇਹ ਕੀ ਰਹੂ ਇਹ ਇਸੇ ਤਰੀਕੇ ਨਾਲ ਚੱਲਦੀ ਹੀ ਰਹੂਗੀ ਹੁਣ ਦੋ ਟਰਮਾਂ ਅਸੀਂ ਪੜ੍ਹਦੇ ਹਾਂ ਅਸੀਂ ਨੇ ਆਪਣੇ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਵੀ ਪੜ੍ਹੀਆਂ ਨੇ ਇੱਕ ਟਰਮ ਹੈਗੀ ਹੈ ਗਰੋਥ ਦੂਸਰੀ ਟਰਮ ਹੈਗੀ ਹੈ ਡਿਵੈਲਪਮੈਂਟ ਇੱਕ ਗਰੋਥ ਹੈ ਅਤੇ ਇੱਕ ਕੀ ਹੈ ਡਿਵੈਲਪਮੈਂਟ ਹੁਣ ਜਿਹੜੀ ਡਿਵੈਲਪਮੈਂਟ ਹੈ ਡਿਵੈਲਪਮੈਂਟ ਅਸੀਂ ਇੱਥੇ ਇੱਕ ਵਰਡ ਲਿਖਿਆ ਹੋਇਆ ਕਿ ਕੁੱਖ ਤੋਂ ਸ਼ੁਰੂ ਹੋ ਕੇ ਕਿੱਥੇ ਤੱਕ ਚੱਲਦੀ ਹੈ ਕਵਰ ਤੱਕ ਜਦੋਂ ਅਸੀਂ ਕੁੱਖ ਦੇ ਵਿੱਚ ਇੱਕ ਭਰੂਣ ਦੇ ਵਜੋਂ ਸਥਾਪਿਤ ਹੋ ਜਾਂਦੇ ਹਾਂ ਜਦੋਂ ਯਾਨੀ ਕਿ ਇੱਕ ਸਾਡਾ ਪਹਿਲਾ ਸੈੱਲ ਜ਼ਾਈਗੋਟ ਬਣ ਜਾਂਦਾ ਹੈ ਤਾਂ ਉਸੇ ਸਮੇਂ ਤੋਂ ਸਾਡਾ ਵਿਕਾਸ ਹੈ ਜਿਹੜਾ ਉਹ ਆਪਣਾ ਮਾਂ ਦੀ ਕੁੱਖ ਦੇ ਵਿੱਚ ਸਟਾਰਟ ਹੋ ਜਾਂਦਾ ਹੈ ਫਿਰ ਅਸੀਂ ਮਾਂ ਦੀ ਕੁੱਖ ਤੋਂ ਬਾਹਰ ਆਉਂਦੇ ਹਾਂ ਜਦੋਂ ਸਾਡਾ ਜਨਮ ਹੁੰਦਾ ਹੈ ਅਸੀਂ ਇੰਟਰਨਲ ਇਨਵਾਇਰਮੈਂਟ ਅੰਦਰੂਨੀ ਵਾਤਾਵਰਨ ਨੂੰ ਛੱਡ ਕੇ ਬਾਹਰਲੇ ਵਾਤਾਵਰਨ ਦੇ ਵਿੱਚ ਪੈਰ ਧਰਦੇ ਹਾਂ ਫਿਰ ਉੱਥੋਂ ਲੈ ਕੇ ਜਿੰਨਾ ਚਿਰ ਸਾਡੀ ਡੈਥ ਨਹੀਂ ਹੁੰਦੀ ਜਿਹਦੇ ਲਈ ਅਸੀਂ ਸ਼ਬਦ ਇੱਥੇ ਕਵਰ ਵਰਤਿਆ ਕਿ ਜਨਮ ਤੋਂ ਲੈ ਕੇ ਮਰਨ ਤੱਕ ਲਗਾਤਾਰ ਕੀ ਹੋ ਰਿਹਾ ਸਾਡਾ ਵਿਕਾਸ ਹੋ ਰਿਹਾ ਹੁਣ ਇੱਥੇ ਕੀ ਕੀਤਾ ਅਸੀਂ ਨੇ ਇੱਕ ਵੱਡਾ ਸਾਰਾ ਗੋਲਾ ਬਣਾਇਆ ਵੱਡਾ ਸਾਰਾ ਸਰਕਲ ਬਣਾਇਆ ਜਿਹੜਾ ਕੀ ਦੱਸ ਰਿਹਾ ਹੈ ਕਿ ਡਿਵੈਲਪਮੈਂਟ ਹੈ ਜਿਹੜਾ ਵਿਕਾਸ ਹੈ ਇਹ ਬਹੁਤ ਜ਼ਿਆਦਾ ਵੱਡਾ ਭਾਗ ਹੈ ਅਤੇ ਜੇਕਰ ਅਸੀਂ ਗੱਲ ਕਰਦੇ ਹਾਂ ਗਰੋਥ ਦੀ ਤਾਂ ਗਰੋਥ ਕੀ ਇਹਦਾ ਬਹੁਤ ਛੋਟਾ ਜਿਹਾ ਭਾਗ ਡਿਵੈਲਪਮੈਂਟ ਇੱਕ ਬਹੁਤ ਵੱਡਾ ਭਾਗ ਹੈ ਅਤੇ ਗਰੋਥ ਉਹਦਾ ਇੱਕ ਬਹੁਤ ਜ਼ਿਆਦਾ ਛੋਟਾ ਭਾਗ ਹੈ ਇਹ ਅਸੀਂ ਅੱਗੇ ਦੇਖਾਂਗੇ ਕਿ ਗਰੋਥ ਕੀ ਚੀਜ਼ ਹੈ ਡਿਵੈਲਪਮੈਂਟ ਕੀ ਚੀਜ਼ ਹੈ ਦੋਨਾਂ ਦੇ ਵਿੱਚ ਡਿਫਰੈਂਸ ਹੈ ਜਿਹੜਾ ਕੀ ਹੈ ਪਹਿਲਾਂ ਅਸੀਂ ਦੇਖਦੇ ਹਾਂ ਕਿ ਹੁਣ ਡਿਵੈਲਪਮੈਂਟ ਸਾਨੂੰ ਪਤਾ ਲੱਗ ਗਈ ਕਿ ਜਨਮ ਤੋਂ ਮੌਤ ਤੱਕ ਜਿਹੜੀ ਵੀ ਸਾਡੇ ਵਿੱਚ ਕਿਸੇ ਵੀ ਤਰੀਕੇ ਦੇ ਚੇਂਜਸ ਆਉਂਦੇ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਚੇਂਜ ਹੋ ਸਕਦੇ ਸਾਡੇ ਸਾਡੀ ਫਿਜ਼ੀਕਲ ਚੇਂਜ ਆ ਸਕਦਾ ਸਾਡੇ ਸਰੀਰ ਦੇ ਵਿੱਚ ਕੋਈ ਨਾ ਕੋਈ ਚੇਂਜ ਹੋ ਸਕਦਾ ਕੋਗਨੀਟਿਵ ਐਬਿਲਿਟੀਜ਼ ਮੇਰੀ ਬ੍ਰੇਨ ਦੀ ਐਬਿਲਿਟੀ ਦੇ ਵਿੱਚ ਕੋਈ ਨਾ ਕੋਈ ਚੇਂਜ ਆ ਸਕਦਾ ਇਮੋਸ਼ਨਲ ਡਿਵੈਲਪਮੈਂਟ ਹੋ ਸਕਦੀ
सकती है, तुसी भावनात्मक तौर पर हो सकता है कदे कमजोर होवो तो अज हो सकता तुसी तगड़े हो गए हो, कदे घर दे हो सकता दिलासा दिंदे हो तो अज असी घर दे बहुत चीज़ों के दिलासा दें। मॉरल डिवेलपमेंट नैतिक पक्की ने असी समाज की कितनी परवाह करते हैं, कोई बुरा काम करने वेले असी सोचते हैं कि यह करना चाहिए या नहीं करना चाहिए, कि यह ठीक है तो या फिर यह गलत है, यानी कि है साड़ी मॉरल डिवेलपमेंट लैंगुएज। जो असी जन्म होया सब कुछ नहीं बोलना आता सी, हौली हौली जो असी एक साल के हुए कुछ शब्द बोलने सीखे, जिमें जिमें उम्र बढ़ती गई असी एक पूरी की पूरी की सीख ली लैंगुएज सीख ली। उस तो बाद सोशल फैक्टर किस तरह के तुम समाज के रेंदे हो यह भी निर्भर करता है, क्योंकि सोसाइटी के जाके असी अपनी इंट्रैक्शन बनानी है, लोगों के नाल मेलजोल स्थापित करना है, एक सोसाइटी को छड़ के असी दूजी सोसाइटी के जाने उत्थे अपनी एडजस्टमेंट भी करते हैं। तो जो टाइप्स ने जरूरी नहीं है कि यही रहनगियां, तुम अपने को टाइप्स भी एड ऑन कर सकते हो। डिवेलपमेंट किसी भी चीज़ के हो सकती है, कोई ये फिक्सेशन नहीं है कि हाँ यही डोमेन्स होंगे, तो जेडे साइकोलॉजिस्ट काम करते हैं उन्होंने ये डोमेन दिए हुए हैं कि ये चीज़ों के डिवेलपमेंट साड़ी जन्म तो लैके मौत तक चलती रहती है। तो जन्म कदों तो है, जो सा पहला सैल बन गया साइकोल, वो इंटरनल एनवायरमेंट से आप अगे बढ़ाएंगे। हुण अगली चीज़ साढ़े को जी ग्रोथ और डिवेलपमेंट, दोनों चीज़ा एक दूजे तो डिफरेंट किमें ने, क्योंकि कई बार एक आम बंदा जो सुनता वाधा तो विकास वो एको चीज़ समझ लेंदा कि वाधा भी उही चीज़ है तो विकास भी उही चीज़, तो असं थोड़े जी डिफरेंस पढ़ा कि दोनों के डिफरेंसिस ने। फॉर एग्जाम्पल साढ़े को सब तो पहली चीज़ आती है कि जो असी ग्रोथ की गल करते हैं तो ग्रोथ की है एक क्वानटिटेटिव चेंज है, साढ़े गिनती के बदलाव होगा साढ़े है ना, कि मेरा जो तत् है मन लो जो मेरा जन्म होया मेरा तत् 50 सेंटीमीटर ला लो है ना, 50 सेंटीमीटर ला लो, 1/2 मीटर ला लो है ना, तो जो हूँ मैं एड्डा व्डा हो गया तो अच्छ मेरा जो तत् है वो 1.7 मीटर है, तो यह भी है क्वानटिटेटिव बदलाव आया मेरे जो जन्म होया मेरा भार 3 किलो 4 किलो से, पर अज मेरे से जो वजन है कि हो गया वह 72 किलो हो गया, तो यह की है क्वानटिटेटिव, यानी कि गिनती के बदलाव आ गया वो असं की बोलेंगे क्वानटिटेटिव चेंजेस। हूँ जी डिवेलपमेंट है, क्योंकि इतने देखो ग्रोथ की का भाग है डिवेलपमेंट का, जी चीज़ ग्रोथ के आऊगी वो सारी की सारी डिवेलपमेंट के आऊगी ही आऊगी, जिड़ी चीज़ ग्रोथ के पॉइंट आने वो सारे के सारे इधर तो आने ही आने, पर यह नहीं कहता कि ग्रोथ जी डिवेलपमेंट है वो क्वानटिटेटिव तो हैगी होगी बट क्वालिटेटिव भी है, साडा ब्रेन भी तो मच्योर हो रहा जो असं बड़े हो रहे हैं, असं उन्होंने मिल नहीं सकते कि मच्योर हो ब्रेन को मिनती करने वास्ते साढ़े कोई भी मशीन है जी अवेलेबल नहीं हैगी। हम दूसरी गल तो की कहना कि जोड़ा ग्रोथ है ये कहदे च होंदी है, कल्ले फिजिकल आस्पैक्ट यानी कि कल्ले शरीर दे विच होगी, पर जिहड़ी डिवेलपमेंट है जिन्ने असी इत्थे आस्पैक्ट्स लिखे ने डिवेलपमेंट सारे आस्पैक्टां दे विच होगी, ग्रोथ कहदे च हो रही है कल्ले फिजिकल दे विच, पर यह डिवेलपमेंट फिजिकल दे विच भी होगी एज वैल एज जिहड़े असी उपर लिखे ने इन्हां सारिआं दे विच भी की होगी डिवेलपमेंट होगी। नैक्सट साढ़े को आ जाता स्टॉप्स एट सर्टेन पॉइंट, यानी कि ग्रोथ है जी एक पॉइंट है एक सीमा जिते जाके रुक जाती है, ग्रोथ ये नहीं कि जन्म तो लैके मरण तक चली जाऊगी, ये नहीं कि जन्म तो लैके मरण तक थोड़ा करता जोड़ा वो बढ़ता ही रहेगा, ये नहीं कि जन्म तो मरण तक थोड़ा जोड़ा भार है वो बढ़ता ही रहेगा है ना, तो ग्रोथ दे एक पॉइंट है जिते आके थोड़ा सारा कुछ मच्योर हो जाता है, तो उस अगे बढ़ नहीं सकते, पर ये और भी डिवेलपमेंट की है, डिवेलपमेंट जन्म को लेके मौत तक की है चलती रहेगी, आप पहला भी गल की थी कि जो भुख चो तुसी पैदा हो गए उस तो लैके डैथ तक थोड़ी तक कुछ ना कुछ चेंज थोड़े आता ही रहेगा, चाहे वह थोड़े ब्रेन के हो चाहे वह थोड़े थॉट प्रोसैस के हो चाहे थोड़े विचार कुछ ना कुछ बदलाव थोड़े मरण तक चलता ही रहेगा। नैक्सट साढ़े को आ जाता है मेजरेबल, असी जी ग्रोथ है मेजर कर सकते हैं माप सकते हैं, मेरा कद है मैं माप सकता किन्ने मीटर है किन्ने सेंटीमीटर है, मेरा भार है मैं माप सकता, मेरी ये बाँह है कि मैं लेंथ देख सकता किन्ने मीटर है, मेरी लत्त है कि मैं किली लत्त की लेंथ देख सकता, मेरे पट की मोटाई किन्नी है मैं देख सकता, हर एक चीज़ की कर सकता मैं माप सकता।
ਗਰੋਥ ਹੁੰਦੀ ਹੈ ਪਰ ਜਿਹੜੀ ਡਿਵੈਲਪਮੈਂਟ ਇਹਨੂੰ ਮਾਪਿਆ ਨਹੀਂ ਜਾ ਸਕਦਾ ਇਹਨੂੰ ਜਸਟ ਅਸੈਸ ਕੀਤਾ ਜਾ ਸਕਦਾ ਅਸੀਂ ਬਹੁਤ ਸਾਰੇ ਜਿਹੜੀ ਡਿਵੈਲਪਮੈਂਟ ਹੈ ਤੁਹਾਡੀ ਉਹਨੂੰ ਮਾਪਣ ਦੇ ਲਈ ਪਰਸਨੈਲਿਟੀ ਅਤੇ ਲਰਨਿੰਗ ਦੇ ਕੁਐਸ਼ਨੀਅਰ ਬਣਾਏ ਨੇ ਬਹੁਤ ਸਾਰੀਆਂ ਪ੍ਰੋਜੈਕਟਿਵ ਟੈਕਨੀਕਸ ਨੇ ਜਿਹੜੀਆਂ ਸਾਈਕੋਲੋਜਿਸਟ ਨੇ ਡਿਵੈਲਪ ਕੀਤੀਆਂ ਨੇ ਤਾਂ ਉਹਨਾਂ ਦੇ ਥਰੂ ਅਸੀਂ ਜਸਟ ਚੈੱਕ ਕਰ ਸਕਦੇ ਹਾਂ ਕਿ ਹਾਂ ਇਹ ਬੰਦਾ ਕਿੰਨਾ ਆਈਕਿਊ ਲੈਵਲ ਹੈਗਾ ਇਹਦਾ ਇਹਦੀ ਪਰਸਨੈਲਿਟੀ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਹੈਗੀ ਹੈ ਤਾਂ ਉਹ ਵੀ ਇੱਕ ਹਾਈਪੋਥੈਟੀਕਲੀ ਹੋਊਗਾ 100% ਅਸੀਂ ਸ਼ੋਅਰ ਨਹੀਂ ਹੋ ਸਕਦੇ ਯਾਨੀ ਕਿ ਅਸੀਂ ਅਸੈਸ ਕਰ ਸਕਦੇ ਹਾਂ ਅਸੀਂ ਮਾਪ ਨਹੀਂ ਸਕਦੇ ਨੈਕਸਟ ਸਾਡੇ ਕੋਲ ਆਉਂਦਾ ਜੀ ਜਿਹੜਾ ਗਰੋਥ ਹੈ ਇਹ ਕਾਹਦੇ ਵਿੱਚ ਵਾਧਾ ਹੁੰਦਾ ਸਾਡੇ ਸਟਰਕਚਰ ਦੇ ਵਿੱਚ ਸਾਡੀ ਬੋਡੀ ਦੇ ਸਟਰਕਚਰ ਦੇ ਵਿੱਚ ਚੇਂਜ ਆਉਂਦੇ ਨੇ ਸਾਡੀਆਂ ਹੱਡੀਆਂ ਸੀ ਜਿਹੜੀਆਂ ਛੋਟੀਆਂ ਸੀ ਫਿਰ ਕੀ ਹੋਗੀਆਂ ਵੱਡੀਆਂ ਹੁੰਦੀਆਂ ਹੈਗੀਆਂ ਤਾਂ ਸਾਡਾ ਜਿਹੜਾ ਅਸੀਂ ਸਕੈਲੇਟਲ ਸਿਸਟਮ ਪੜ੍ਹਿਆ ਸੀ ਢਾਂਚਾ ਪੜ੍ਹਿਆ ਸੀ ਉਹਦੇ ਵਿੱਚ ਕੀ ਆ ਰਿਹਾ ਬਦਲਾਅ ਆ ਰਿਹਾ ਉਹਦੇ ਵਿੱਚ ਚੇਂਜ ਆ ਰਿਹਾ ਅਤੇ ਜਿਹੜੀ ਡਿਵੈਲਪਮੈਂਟ ਹੈ ਕਿਉਂਕਿ ਇਹ ਗਰੋਥ ਨੂੰ ਵੀ ਕਵਰ ਕਰਦੀ ਹੈ ਤਾਂ ਇਹਦੇ ਵਿੱਚ ਸਟਰਕਚਰਲ ਚੇਂਜ ਵੀ ਹੋਣਗੇ ਐਜ਼ ਵੈਲ ਐਜ਼ ਫੰਕਸ਼ਨਲ ਚੇਂਜ ਵੀ ਹੋਣਗੇ ਯਾਨੀ ਕਿ ਰਚਨਾ ਦੇ ਵਿੱਚ ਵੀ ਫਰਕ ਪਊਗਾ ਅਤੇ ਹੋਰ ਦੂਜਾ ਕਹਿੰਦੇ ਫਰਕ ਪਊਗਾ ਸਾਡੀ ਕਿਰਿਆ ਦੇ ਵਿੱਚ ਵੀ ਫਰਕ ਪਊਗਾ ਹੁਣ ਜਦੋਂ ਸਾਡਾ ਵਾਧਾ ਅਤੇ ਵਿਕਾਸ ਹੋ ਰਿਹਾ ਚਾਹੇ ਅਸੀਂ ਮਾਤਾ ਦੀ ਕੁੱਖ ਦੇ ਵਿੱਚ ਹਾਂ ਚਾਹੇ ਅਸੀਂ ਮਾਤਾ ਦੀ ਕੁੱਖ ਤੋਂ ਬਾਹਰ ਹਾਂ ਤਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਪ੍ਰਭਾਵਿਤ ਕਿਹੜੀ ਕਿਹੜੀ ਚੀਜ਼ ਕਰ ਸਕਦੀ ਹੈ ਇਹਦੇ ਇਹ ਦੋਨੇ ਚੀਜ਼ਾਂ ਨੇ ਪ੍ਰਭਾਵਿਤ ਕਿਹੜੀ ਕਿਹੜੀ ਚੀਜ਼ ਤੋਂ ਹੋ ਸਕਦੀਆਂ ਨੇ ਜਿਵੇਂ ਸਭ ਤੋਂ ਪਹਿਲਾਂ ਅਸੀਂ ਕੀ ਲਿਖੀ ਇੱਥੇ ਸਭ ਤੋਂ ਪਹਿਲੀ ਅਸੀਂ ਲਿਖੀ ਹੈ ਹੈਰੀਟੇਜ ਇਹ ਤਾਂ ਆਪਾਂ ਬਹੁਤ ਜ਼ਿਆਦਾ ਡਿਸਕਸ ਕਰ ਚੁੱਕੇ ਹਾਂ ਕਿ ਸਾਡੇ ਜੀਨਸ ਨੇ ਜਿਹੜੇ ਉਹ ਜੀਨਸ ਅਸੀਂ ਆਪਣੇ ਪੇਰੈਂਟਸ ਦੇ ਨਾਲ ਸ਼ੇਅਰ ਕਰਦੇ ਹਾਂ ਅਸੀਂ ਆਪਣੇ ਦਾਦਾ ਦਾਦੀ ਦੇ ਨਾਲ ਸ਼ੇਅਰ ਕਰਦੇ ਹਾਂ ਅਸੀਂ ਆਪਣੇ ਨਾਨਾ ਨਾਨੀ ਦੇ ਨਾਲ ਸ਼ੇਅਰ ਕਰਦੇ ਹਾਂ ਤਾਂ ਜਿਵੇਂ ਦੇ ਸਾਡੇ ਬਜ਼ੁਰਗ ਹੋਣਗੇ ਜਿਵੇਂ ਦੇ ਸਾਡੇ ਪੂਰਵਜ ਹੋਣਗੇ ਉਵੇਂ ਦੇ ਹੀ ਅੰਸ਼ ਨੇ ਜਿਹੜੇ ਕਿਤੇ ਨਾ ਕਿਤੇ ਸਾਡੇ ਵਿੱਚ ਆਉਣਗੇ ਹੀ ਆਉਣਗੇ ਇਸੇ ਤਰੀਕੇ ਨਾਲ ਸਾਡੇ ਕੋਲ ਕੀ ਆਉਂਦਾ ਜੀ ਇਨਵਾਇਰਮੈਂਟ ਅਸੀਂ ਕਿਸ ਤਰ੍ਹਾਂ ਦੇ ਵਾਤਾਵਰਨ ਦੇ ਵਿੱਚ ਰਹਿ ਰਹੇ ਹਾਂ ਵਾਤਾਵਰਨ ਅੱਗੇ ਬਣਾ ਵਾਤਾਵਰਨ ਅੱਗੇ ਬਣਾ ਕੇ ਅਸੀਂ ਵਾਤਾਵਰਨ ਦੋ ਤਰ੍ਹਾਂ ਦਾ ਹੁੰਦਾ ਇੱਕ ਇੰਟਰਨਲ ਇਨਵਾਇਰਮੈਂਟ ਅਤੇ ਇੱਕ ਐਕਸਟਰਨਲ ਇੰਟਰਨਲ ਮੀਨਸ ਜਦੋਂ ਅਸੀਂ ਮਾਤਾ ਦੀ ਆਪਣੀ ਦੀ ਕੁੱਖ ਵਿੱਚ ਸੀਗੇ ਐਕਸਟਰਨਲ ਜਦੋਂ ਅਸੀਂ ਕੁੱਖ ਤੋਂ ਬਾਹਰ ਆ ਗਏ ਹੁਣ ਅਸੀਂ ਸਾਰਿਆਂ ਨੇ ਇੱਕੋ ਕਹਾਣੀ ਸੁਣੀ ਹੋਊਗੀ ਅਰਜਨ ਦੇ ਮੁੰਡੇ ਵਾਲੀ ਵੀ ਭਾਵੀ ਮੰਜੀ ਵਾਲੀ ਕਿ ਜਦੋਂ ਉਹ ਆਪਣੀ ਮਾਂ ਦੀ ਕੁੱਖ ਦੇ ਵਿੱਚ ਸੀਗਾ ਤਾਂ ਉਹਨੇ ਇੱਕ ਕਹਾਣੀ ਸੁਣੀ ਸੀ ਕਿ ਚੱਕਰ ਵਿਊ ਦੇ ਵਿੱਚ ਐਂਟਰ ਕਿਵੇਂ ਕਰਨਾ ਤਾਂ ਉਹ ਇੰਟਰਵਿਊ ਉਹ ਤੋਂ ਬਾਅਦ ਜਦੋਂ ਉਹ ਕਹਾਣੀ ਸੁਣ ਰਹੀ ਸੀ ਉਹਦੀ ਮਾਂ ਸੁਣਦੀ ਸੁਣਦੀ ਸੌਂ ਜਾਂਦੀ ਹੈ ਅਤੇ ਉਸ ਟਾਈਮ ਬੱਚਾ ਇਹ ਤਾਂ ਸੁਣ ਲੈਂਦਾ ਕਿ ਉਹਨੇ ਚੱਕਰ ਵਿਊ ਦੇ ਵਿੱਚ ਵੜਨਾ ਕਿਵੇਂ ਹੈ ਪਰ ਉਹ ਇੰਨੇ ਸੌਂ ਜਾਂਦੀ ਹੈ ਤਾਂ ਉਹ ਕਹਾਣੀ ਉਹ ਨਹੀਂ ਸੁਣ ਪਾਉਂਦੀ ਕਿ ਉਸਦੇ ਵਿੱਚੋਂ ਨਿਕਲਣਾ ਕਿਵੇਂ ਹੈਗਾ ਕਿੱਥੇ ਵਾਲੇ ਉਹ ਇੰਟਰਨਲ ਇਨਵਾਇਰਮੈਂਟ ਦੇ ਵਿੱਚ ਆਪਣੀ ਮਾਂ ਦੀ ਕੁੱਖ ਦੇ ਵਿੱਚ ਉਹਨੇ ਉਹ ਕਹਾਣੀ ਸੁਣਦੀ ਪਰ ਉਹਦਾ ਉਹ ਰਿਜ਼ਲਟ ਨਹੀਂ ਕੱਢ ਸਕਿਆ ਯਾਨੀ ਕਿ ਉਹਦਾ ਐਂਡ ਕੀ ਉਹ ਉਸ ਤੋਂ ਬਾਹਰ ਕਿਵੇਂ ਨਿਕਲਣਾ ਇਨਵਾਇਰਮੈਂਟ ਚਾਹੇ ਇੰਟਰਨਲ ਹੈ ਅਤੇ ਚਾਹੇ ਐਕਸਟਰਨਲ ਹੈ ਦੋਨੋਂ ਸਾਨੂੰ ਇਫੈਕਟ ਕਰਦਾ ਹੀ ਕਰਦਾ ਬਾਇਓਲੋਜੀਕਲ ਮੇਕਅਪ ਜਦੋਂ ਅਸੀਂ ਨੇ ਸਾਡਾ ਸਕੈਲੇਟਲ ਮਸਲ ਪੜ੍ਹਿਆ ਸੀ ਉਹਦੇ 'ਚ ਅਸੀਂ ਨੇ ਪੜ੍ਹਿਆ ਸੀਗਾ ਕਿ ਇੱਕ ਬੱਚਾ ਸਪਰਿੰਟਰ ਬਣੂਗਾ ਅਤੇ ਜਾਂ ਫਿਰ ਲੌਂਗ ਡਿਸਟੈਂਸ ਰਨਰ ਬਣੂਗਾ ਇਹ ਡਿਪੈਂਡ ਕਰਦਾ ਕਿ ਉਹਦੇ ਵਿੱਚ ਵਾਈਟ ਫਾਈਬਰ ਜ਼ਿਆਦਾ ਨੇ ਅਤੇ ਜਾਂ ਫਿਰ ਰੈੱਡ ਫਾਈਬਰ ਜ਼ਿਆਦਾ ਨੇ ਯਾਨੀ ਕਿ ਬਾਇਓਲੋਜੀਕਲ ਮੇਕਅਪ ਹੈ ਜਿਹੜਾ ਅਸੀਂ ਚੇਂਜ ਨਹੀਂ ਕਰ ਸਕਦੇ ਜਿਹੜੀਆਂ ਚੀਜ਼ਾਂ ਜਨਮ ਤੋਂ ਜਿਹੜੇ ਗੁਣ ਸਾਨੂੰ ਮਾਤਾ ਪਿਤਾ ਤੋਂ ਮਿਲੀ ਗਏ ਸਾਡੀ ਚਾਹੇ ਫਿਜ਼ੀਕ ਹੋਵੇ ਚਾਹੇ ਸਾਡੀ ਹਾਈਟ ਹੋਵੇ ਚਾਹੇ ਸਾਡਾ ਭਾਰ ਹੋਵੇ ਚਾਹੇ ਸਾਡੀਆਂ ਅੱਖਾਂ ਦਾ ਰੰਗ ਹੋਵੇ ਚਾਹੇ ਸਾਡੀਆਂ ਵਾਲਾਂ ਦਾ ਰੰਗ ਹੋਵੇ ਤਾਂ ਅਸੀਂ ਇਹਨਾਂ ਨੂੰ ਚਾਹ ਕੇ ਵੀ ਚੇਂਜ ਨਹੀਂ ਕਰ ਸਕਦੇ ਜਿਵੇਂ ਮਿਲਿਆ ਸਾਨੂੰ ਐਸੇ ਕਿਸੇ ਹੀ ਰਹੂਗਾ ਹਾਂ ਉਹਦੀ ਅਸੀਂ ਕੁਛ ਨਾ ਕੁਛ ਡਿਵੈਲਪਮੈਂਟ ਕਰ ਸਕਦੇ ਹਾਂ ਥੋੜ੍ਹਾ ਬਹੁਤ ਇੰਪਰੂਵ ਥੋੜ੍ਹੀਆਂ ਚੀਜ਼ਾਂ ਨੂੰ ਕਰ ਸਕਦੇ ਹਾਂ ਇੰਟੈਲੀਜੈਂਸ ਉਸ ਤੋਂ ਬਾਅਦ ਇੰਟੈਲੀਜੈਂਸ ਸਾਡਾ ਆਈਕਿਊ ਲੈਵਲ ਕਿੰਨਾ ਸਾਡੀ ਬੁੱਧੀ ਕਿੰਨੀ ਹੈ ਅਸੀਂ ਕਿੰਨੀ ਜਲਦੀ ਕਿਸੇ ਚੀਜ਼ ਨੂੰ ਸਮਝ ਸਕਦੇ ਹਾਂ ਜਾਂ ਨਹੀਂ ਸਮਝ ਸਕਦੇ ਇਹ ਵੀ ਕਿਹਨੂੰ ਇਫੈਕਟ ਕਰਦੀ ਹੈ ਸਾਡੀ ਗਰੋਥ ਐਂਡ ਡਿਵੈਲਪਮੈਂਟ ਨੂੰ ਅਸੀਂ ਇੰਨੇ ਜਣੇ ਇੱਥੇ ਬੈਠੇ ਹਾਂ ਸੇਮ ਟੋਪਿਕ ਕਰ ਰਹੇ ਹਾਂ ਸੇਮ ਬੰਦਾ ਲੈਕਚਰ ਦੇ ਰਿਹਾ ਸਾਰੇ ਜਣੇ ਸੇਮ ਸੁਣ ਰਹੇ ਹੋ ਪਰ ਸਾਰੇ ਜਣਿਆਂ ਦੀ ਜਿਹੜੀ ਐਜੂਕੇਬਿਲਿਟੀ ਹੈ ਜਿਹੜੀ ਤੁਹਾਡੀ ਇਹਨਾਂ ਨੂੰ ਪਕੜ ਕਰਨ ਦੀ ਇੰਟੈਂਸਿਟੀ ਹੈ ਅਤੇ ਜਾਂ ਫਿਰ ਸਪੀਡ ਹੈ ਉਹ ਵੱਖੋ ਵੱਖਰੀ ਹੋਊਗੀ ਕੁਛ ਹੋ ਸਕਦਾ ਹੁਣੇ ਸਮਝ ਆ ਜਾਵੇ ਕੁਛ ਹੋ ਸਕਦਾ ਘਰੇ ਜਾ ਕੇ ਪੜ੍ਹ ਕੇ ਸਮਝ ਆ ਜਾਵੇ ਕੁਛ ਹੋ ਸਕਦਾ ਕਦੇ ਵੀ ਸਮਝ ਹੀ ਨਾ ਆਵੇ ਕਿਉਂ ਕਿਉਂਕਿ ਸਾਡੀ ਇੰਟੈਲੀਜੈਂਸ ਲੈਵਲ ਸਾਰਿਆਂ ਦਾ ਇੱਕੋ ਜਿਹਾ ਨਹੀਂ ਹੈਗਾ ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੇ ਜੀ ਇਮੋਸ਼ਨਲ ਫੈਕਟਰ ਅਸੀਂ ਸਾਡੇ ਇਮੋਸ਼ਨ ਕਿਵੇਂ ਦੇ ਨੇ ਇਹ ਵੀ ਸਾਡੀ ਡਿਵੈਲਪਮੈਂਟ ਨੂੰ ਪ੍ਰਭਾਵਿਤ ਕਰਦੇ ਨੇ ਅਸੀਂ ਜਦੋਂ ਕੋਈ ਮਾੜੀ ਸਿਚੁਏਸ਼ਨ ਆ ਜਾਂਦੀ ਹੈ ਮਾੜੀ ਸਿਚੁਏਸ਼ਨ ਦੇ ਉੱਪਰ ਬੈਠ ਕੇ ਰੋਣ ਲੱਗ ਜਾਂਦੇ ਹਾਂ ਜਾਂ ਉਹਦੇ ਵਿੱਚੋਂ ਨਿਕਲਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਸਾਡੇ ਇਮੋਸ਼ਨਲ ਫੈਕਟਰ ਕਿਵੇਂ ਦੇ ਨੇ ਉਸ ਤੋਂ ਬਾਅਦ ਸਾਡਾ ਕਲਚਰ ਕਿਵੇਂ ਦਾ ਕਲਚਰ ਵੀ ਸਾਡੇ ਜਿਹੜੀ ਡਿਵੈਲਪਮੈਂਟ ਆ ਉਹ ਪ੍ਰਭਾਵਿਤ ਕਰਦਾ ਜੇਕਰ ਕਲਚਰ ਹੈ ਸਪੋਜ਼ ਕਰੋ ਕਿ ਅਸੀਂ ਅਰਬ ਕੰਟਰੀ ਦੇ ਵਿੱਚ ਹੁੰਦੇ ਅਤੇ ਅਸੀਂ ਕੁੜੀ ਹੁੰਦੇ ਇੱਕ ਤਾਂ ਉਹਨਾਂ ਦੇ ਉੱਪਰ ਕਿੰਨੀਆਂ ਜ਼ਿਆਦਾ ਬੰਦਿਸ਼ਾਂ ਲਗਾਈਆਂ ਜਾਂਦੀਆਂ ਨੇ ਪਾਕਿਸਤਾਨ ਦੀ ਮਲਾਲਾ ਯੂਸਫਜ਼ਈ ਮਲਾਲਾ ਉਹਦੀ ਪੜ੍ਹਾਈ ਦੇ ਉੱਪਰ ਇਹ ਉੱਪਰ ਗੋਲੀਆਂ ਵੀ ਚਲਾ ਦਿੱਤੀਆਂ
ਕਲਚਰ ਕਿਵੇਂ ਦਾ ਤੁਹਾਡਾ ਆਲਾ ਦੁਆਲਾ ਕਿਵੇਂ ਦਾ ਉਹ ਵੀ ਬਹੁਤ ਜ਼ਿਆਦਾ ਮੈਟਰ ਕਰਦਾ ਤੁਹਾਡੀ ਡਿਵੈਲਪਮੈਂਟ ਦੇ ਰਸਤੇ ਦੇ ਵਿੱਚ ਰੁਕਾਵਟ ਬਣ ਸਕਦਾ ਸੋਸ਼ਲ ਫੈਕਟਰ ਸਮਾਜ ਤੁਹਾਡੇ ਬਾਰੇ ਕੀ ਸੋਚਦਾ ਕਿ ਸਮਾਜ ਆ ਜਿਹੜਾ ਤੁਹਾਡਾ ਉਹ ਉਤਾਹ ਵਧੂ ਹੈ ਅਗਾਹਾਂ ਵਧੂ ਹੈ ਅਤੇ ਜਾਂ ਫਿਰ ਪਛਾਣ ਕਿਜੂ ਹੈ ਕਿ ਸਮਾਜ ਆ ਜਿਹੜਾ ਸਾਡਾ ਉਹ ਇਹ ਕਹਿ ਰਿਹਾ ਕਿ ਜਿਵੇਂ ਸਾਡੇ ਸਿੱਖ ਫਲਸਫ ਹੈ ਕਿ ਸਰਬੱਤ ਦਾ ਭਲਾ ਕਰੋ ਅਤੇ ਜਾਂ ਫਿਰ ਜਿਹੜੇ ਦੂਸਰੇ ਧਰਮ ਨੇ ਉਹਨਾਂ ਵੱਲੋਂ ਇਹ ਹੈ ਕਿ ਹਾਂ ਸਾਡਾ ਧਰਮ ਸ੍ਰੇਸ਼ਟ ਹੈ ਸਾਡਾ ਧਰਮ ਕਿਉਂਕਿ ਸਾਰੇ ਧਰਮ ਹੀ ਸ੍ਰੇਸ਼ਟ ਨੇ ਕੋਈ ਵੀ ਧਰਮ ਇੱਕ ਨੂੰ ਨਹੀਂ ਕਹਿ ਸਕਦੇ ਤਾਂ ਇਹ ਕਿ ਸਾਡੇ ਸੋਸ਼ਲ ਫੈਕਟਰ ਨੇ ਰਿਲੀਜ਼ਨ ਫੈਕਟਰ ਵੀ ਹੋ ਸਕਦੇ ਨੇ ਹੋਰ ਬਹੁਤ ਸਾਰੀਆਂ ਚੀਜ਼ਾਂ ਅਸੀਂ ਇਹਦੇ 'ਚ ਐਡ ਆਨ ਕਰ ਸਕਦੇ ਹਾਂ ਅਸੀਂ ਇਨਵਾਇਰਮੈਂਟ ਤਾਂ ਸਾਡਾ ਐਡ ਹੋ ਹੀ ਗਿਆ ਨਾ ਉਸ ਤੋਂ ਬਾਅਦ ਅਸੀਂ ਜਗਰੋਫਿਕਲ ਸਿਚੁਏਸ਼ਨ ਐਡ ਕਰ ਸਕਦੇ ਹਾਂ ਇੱਕ ਬੰਦਾ ਜਿਹਨੂੰ ਜਨਮੀ ਬਰਫ਼ ਦੇ ਉੱਪਰ ਹੋਇਆ ਬਰਫ਼ ਦੇ ਵਿੱਚ ਜਨਮ ਤੋਂ ਰਹਿ ਰਿਹਾ ਅਸੀਂ ਇੱਥੇ ਰਹਿ ਰਹੇ ਹਾਂ ਉਹਨਾਂ ਦੇ ਵਿੱਚ ਵੀ ਡਿਫਰੈਂਸ ਹੋਊਗਾ ਇੱਕ ਬੰਦਾ ਜਿਹੜਾ ਪਹਾੜਾਂ ਦੇ ਉੱਪਰ ਅਸੀਂ ਨੀਚੇ ਬੈਠੇ ਹਾਂ ਉਹਨਾਂ ਦੇ ਵਿੱਚ ਅਸੀਂ ਉਸ ਦਿਨ ਪੜ੍ਹਿਆ ਸੀਗਾ ਕਿ RBC ਦੀ ਕਾਊਂਟਿੰਗ ਦੀ ਫਰਕ ਹੋਊਗਾ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਡਾਇਟ ਦਾ ਲਾ ਲਓ ਇੱਕ ਬੱਚਾ ਜਿਹਨੂੰ ਜਨਮ ਤੋਂ ਡਾਇਟ ਵਧੀਆ ਮਿਲ ਰਹੀ ਹੈ ਇੱਕ ਬੱਚਾ ਜਿਹਨੂੰ ਜਨਮ ਤੋਂ ਡਾਇਟ ਵਧੀਆ ਨਹੀਂ ਮਿਲ ਰਹੀ ਤਾਂ ਉਹਦੇ ਉੱਪਰ ਵੀ ਡਿਵੈਲਪਮੈਂਟ ਅਤੇ ਗਰੋਥ ਦੇ ਉੱਪਰ ਇੰਪੈਕਟ ਪਊਗਾ ਜੀ ਪਊਗਾ ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਹੋਰ ਵੀ ਇਹਦੇ 'ਚ ਐਡ ਆਊਟ ਕਰ ਸਕਦੇ ਹਾਂ ਇਹ ਉਹ ਚੀਜ਼ਾਂ ਨੇ ਜਿਹੜੀਆਂ ਮਿਲ ਕੇ ਇਹਨੂੰ ਪ੍ਰਭਾਵਿਤ ਕਰ ਰਹੀਆਂ ਨੇ ਸਾਡੀ ਗਰੋਥ ਐਂਡ ਡਿਵੈਲਪਮੈਂਟ ਨੂੰ ਪ੍ਰਭਾਵਿਤ ਕਰ ਰਹੀਆਂ ਨੇ ਉਹਦੇ ਨਾਲ ਹੀ ਸਾਡੇ ਕੋਲ ਹੈਗਾ ਜੀ ਪ੍ਰਿੰਸੀਪਲ ਆਫ ਡਿਵੈਲਪਮੈਂਟ ਯਾਨੀ ਕਿ ਵਿਕਾਸ ਦੇ ਸਿਧਾਂਤ ਕਿਹੜੇ ਕਿਹੜੇ ਨੇ ਜਿਹੜਾ ਇੱਕ ਬੰਦੇ ਦੇ ਵਿੱਚ ਵਿਕਾਸ ਹੋਊਗਾ ਉਹ ਕਿਹੜੇ ਕਿਹੜੇ ਤਰੀਕਿਆਂ ਦੇ ਨਾਲ ਹੋਊਗਾ ਤਾਂ ਅਪਰੋਕਸੀਮੇਟਲੀ ਇਹ ਹੈ ਕਿ ਜਿਹੜੇ ਬੰਦੇ ਸੇਮ ਸਪੀਸੀਸ ਸ਼ੇਅਰ ਕਰਦੇ ਨੇ ਜਿਵੇਂ ਬੰਦਾ ਜਿਹੜਾ ਅਸੀਂ ਮਨੁੱਖਾ ਸਾਨੂੰ ਹੋਮੋ ਸੈਪੀਅਨਸ ਬੋਲਿਆ ਜਾਂਦਾ ਤਾਂ ਹੋਮੋ ਸੈਪੀਅਨਸ ਦੇ ਵਿੱਚ ਜਿਹੜਾ ਵਿਕਾਸ ਹੋਊਗਾ ਉਹ ਸਾਰਿਆਂ ਦੇ ਵਿੱਚ ਅਪਰੋਕਸੀਮੇਟਲੀ ਇੱਕੋ ਜਿਹਾ ਹੋਊਗਾ ਹਾਂ ਉਹਨਾਂ ਦੇ ਵਿੱਚ ਇੰਡੀਵਿਜੁਅਲ ਡਿਫਰੈਂਸਿਸ ਕਰਕੇ ਥੋੜ੍ਹਾ ਫਰਕ ਹੋ ਸਕਦਾ ਨੀਵ ਕੀ ਹੈ ਨਾ ਪਰ ਹੋਊਗਾ ਸਾਰਿਆਂ ਦੇ ਵਿੱਚ ਇੱਕੋ ਜਿਹਾ ਹੁਣ ਇਹ ਨਹੀਂ ਹੈਗਾ ਕਿ ਮੈਂ ਜੇ ਬੰਦਾ ਤਾਂ ਮੇਰੇ ਸਿੰਘ ਆ ਜਾਣਗੇ ਹੈ ਨਾ ਸਿੰਘ ਕਿਹੜੀ ਸਪੀਸੀਜ਼ ਦੇ ਆਉਂਗੇ ਜਿਹਨਾਂ ਦੇ ਆਉਂਦੇ ਨੇ ਤਾਂ ਯਾਨੀ ਕਿ ਵਿਕਾਸ ਹੈ ਜਿਹੜਾ ਉਹ ਇੱਕੋ ਜਿਹਾ ਹੋਊਗਾ ਕਿਹੜੀਆਂ ਕਿਹੜੀਆਂ ਚੀਜ਼ਾਂ ਹੋ ਸਕਦੀਆਂ ਨੇ ਪ੍ਰਿੰਸੀਪਲਸ ਦੇ ਵਿੱਚ ਉਹ ਦੇਖਦੇ ਹਾਂ ਅਸੀਂ ਸਭ ਤੋਂ ਪਹਿਲੀ ਚੀਜ਼ ਹੈਗੀ ਹੈ ਪ੍ਰਿੰਸੀਪਲ ਆਫ ਕੌਂਟੀਨਿਊਟੀ ਕੌਂਟੀਨਿਊਟੀ ਦਾ ਮਤਲਬ ਹੈਗਾ ਲਗਾਤਾਰ ਇਹ ਤਾਂ ਆਪਾਂ ਨੇ ਡਿਸਕਸ ਕਰੀ ਗਿਆ ਹੈ ਨਾ ਕਿ ਵਿਕਾਸ ਹੈ ਜਿਹੜਾ ਉਹ ਲਗਾਤਾਰ ਚੱਲਦਾ ਹੀ ਨਹੀਂ ਹੈਗਾ ਕਿ ਕਿਸੇ ਸਟੇਜ 'ਤੇ ਜਾ ਕੇ ਰੁਕ ਜਾਊਗਾ ਜਿੱਥੋਂ ਇੱਕ ਵਾਰ ਸ਼ੁਰੂ ਹੋ ਗਿਆ ਐਂਡ ਤੱਕ ਸਾਡੀ ਡੈਥ ਤੱਕ ਵਿਕਾਸ ਲਗਾਤਾਰ ਚੱਲਦਾ ਹੀ ਰਹੂਗਾ ਦੂਜਾ ਮੇਨ ਚੀਜ਼ ਕੀ ਹੈ ਚੇਂਜ ਜੇ ਸਾਡਾ ਵਿਕਾਸ ਹੋ ਰਿਹਾ ਲਗਾਤਾਰ ਤਾਂ ਮਤਲਬ ਸਾਡੇ ਵਿੱਚ ਕੀ ਆ ਰਿਹਾ ਕੋਈ ਨਾ ਕੋਈ ਬਦਲਾਅ ਆ ਰਿਹਾ ਸਾਡੇ ਵਿੱਚ ਕੋਈ ਨਾ ਕੋਈ ਚੇਂਜ ਆ ਰਿਹਾ ਅਤੇ ਹਰ ਇੱਕ ਇਨਸਾਨ ਦੇ ਵਿੱਚ ਹੀ ਕੀ ਆਊਗਾ ਚੇਂਜ ਜਿਵੇਂ ਗ੍ਰੀਕ ਫਿਲੋਸਫਰ ਹੈ ਡੈਮੋਕ੍ਰੈਟਸ ਨੂੰ ਕਿਹਾ ਕਿ ਵੈਨ ਅ ਪਰਸਨ ਸਟੈਪਸ ਇਨ ਅ ਟਵਾਈਸ ਇਨ ਅ ਰਿਵਰ ਨੋਟ ਦਾ ਪਰਸਨ ਐਂਡ ਨੋਟ ਦਾ ਰਿਵਰ ਰਿਮੇਨ ਸੇਮ ਕਿ ਜਦੋਂ ਬੰਦਾ ਇੱਕ ਨਦੀ ਦੇ ਵਿੱਚ ਪੈਰ ਪਹਿਲੀ ਵਾਰੀ ਪਾ ਕੇ ਬਾਹਰ ਨਿਕਲਦਾ ਅਤੇ ਜਦੋਂ ਉਸ ਤੋਂ ਬਾਅਦ ਦੁਬਾਰਾ ਨਦੀ ਦੇ ਵਿੱਚ ਪੈਰ ਪਾਉਂਦਾ ਨਾ ਹੀ ਤਾਂ ਉਹ ਬੰਦਾ ਸੇਮ ਰਹਿੰਦਾ ਅਤੇ ਨਾ ਹੀ ਉਹ ਨਦੀ ਸੇਮ ਰਹਿੰਦੀ ਹੈ ਕਿਉਂਕਿ ਜਿਹੜੇ ਪਹਿਲਾਂ ਵਾਲੇ ਪਾਣੀ ਤੋਂ ਪੈਰ ਪਾਇਆ ਸੀ ਉਹ ਪਾਣੀ ਤੋਂ ਅੱਗੇ ਲੰਘ ਚੁੱਕੇ ਆ ਜਿਹੜੇ ਪਾਣੀ ਤੋਂ ਪੈਰ ਰੱਖਿਆ ਉੱਥੇ ਨਵਾਂ ਪਾਣੀ ਆ ਗਿਆ ਅਤੇ ਜਦੋਂ ਬੰਦਾ ਬਾਹਰ ਨਿਕਲਿਆ ਤਾਂ ਉਹਨੇ ਕੋਈ ਨਾ ਛੋਟੀ ਛੋਟੀ ਮੋਟੀ ਕੋਈ ਨਾ ਕੋਈ ਚੀਜ਼ ਤਾਂ ਸਿੱਖੀ ਹੋਊਗੀ ਦੁਬਾਰਾ ਜਦੋਂ ਪੈਰ ਉਹਨੇ ਨਦੀ 'ਚ ਪਾਇਆ ਤਾਂ ਉਹ ਬੰਦਾ ਵੀ ਉਹ ਨਹੀਂ ਹੈਗਾ ਅਤੇ ਉਹ ਨਦੀ ਵੀ ਉਹ ਯਾਨੀ ਕੀ ਹੋ ਰਿਹਾ ਹਰ ਸੈਕਿੰਡ ਚੇਂਜ ਹੋ ਰਿਹਾ ਸਾਡੇ 'ਚ ਹਰ ਪਲ ਕੀ ਆ ਰਿਹਾ ਬਦਲਾਅ ਆ ਰਿਹਾ ਜਨਰਲ ਟੂ ਸਪੈਸੀਫਿਕ ਯਾਨੀ ਕਿ ਵਿਕਾਸ ਹੈ ਜਿਹੜਾ ਉਹ ਸੌਖੇ ਤੋਂ ਹਮੇਸ਼ਾ ਔਖੇ ਵੱਲ ਹੋਊਗਾ ਸਿੰਪਲ ਟੂ ਕੰਪਲੈਕਸ ਹੋਊਗਾ ਜਿਹੜਾ ਸਾਡਾ ਵਿਕਾਸ ਹੈ ਇਹ ਨਹੀਂ ਕਿ ਪਹਿਲਾਂ ਕੋਈ ਔਖੀ ਚੀਜ਼ ਬਣੀ ਅਤੇ ਫਿਰ ਸੌਖੀ ਬਣ ਗਈ ਸੌਖੇ ਤੋਂ ਔਖੇ ਵੱਲ ਵਿਕਾਸ ਜਾਂਦਾ ਪ੍ਰਡਿਕਸ਼ਨ ਜਾਂ ਪ੍ਰਡਿਕਟਿਵ 'ਤੇ ਹੁਣ ਇੱਕ ਜਦੋਂ ਬੱਚਾ ਹੈ ਬੱਚਾ ਉਸ ਤੋਂ ਬਾਅਦ ਕੀ ਹੈ ਜਵਾਨ ਹੋਊਗਾ ਜਵਾਨ ਹੋ ਕੇ ਕੀ ਹੋਊਗਾ ਉਹ ਬੁੜਾ ਹੋਊਗਾ ਹੈ ਨਾ ਬੁਢਾਪਾ ਹੋਊਗਾ ਉਸਨੇ ਤਾਂ ਪ੍ਰਡਿਕਟੇਬਿਲਟੀ ਕੀਤੀ ਜਾ ਸਕਦੀ ਹੈ ਡਿਵੈਲਪਮੈਂਟ ਦੀ ਕਿ ਨੈਕਸਟ ਸਟੇਜ ਕਿਹੜੀ ਹੋਊਗੀ ਉਸ ਤੋਂ ਨੈਕਸਟ ਸਟੇਜ ਕਿਹੜੀ ਹੋਊਗੀ ਉਸ ਤੋਂ ਅੱਗੇ ਆ ਜਾਂਦਾ ਸਾਡੇ ਕੋਲ ਇੰਡੀਵਿਜੁਅਲ ਡਿਫਰੈਂਸਿਸ ਜਿਹਨੂੰ ਅਸੀਂ ਪੰਜਾਬੀ 'ਚ ਵਿਅਕਤੀਗਤ ਭਿੰਨਤਾਵਾਂ ਕਹਿੰਦੇ ਹਾਂ ਤਾਂ ਦੁਨੀਆਂ ਦੇ ਉੱਪਰ ਕੋਈ ਵੀ ਦੋ ਇਨਸਾਨ ਇੱਕੋ ਜਿਹੇ ਨਹੀਂ ਬੇਸ਼ੱਕ ਉਹ ਜੁੜਵੇ ਕਿਉਂ ਹੋਣ ਤਾਂ ਹਰੇਕ ਬੰਦਿਆਂ ਦੇ ਵਿੱਚ ਵਿਅਕਤੀਗਤ ਭਿੰਨਤਾਵਾਂ ਪਾਈਆਂ ਜਾਂਦੀਆਂ ਨੇ ਤਾਂ ਵਿਕਾਸ ਹੈ ਜਿਹੜਾ ਉਹ ਵੀ ਹੋਰ ਹਰ ਇੱਕ ਵਿਅਕਤੀ ਦੇ ਵਿੱਚ ਅਲੱਗ ਅਲੱਗ ਹੋਊਗਾ ਅਲੱਗ ਅਲੱਗ ਦਰ 'ਤੇ ਹੋਊਗਾ ਯੂਨੀਫਾਰਮ ਪੈਟਰਨ ਸਾਰੇ ਦੇ ਵਿੱਚ ਵਿਕਾਸ ਦੀ ਦਰ ਹੈ ਜਿਹੜੀ ਅਪਰੋਕਸੀਮੇਟਲੀ ਸੇਮ ਹੀ ਰਹੂਗੀ ਇਹ ਨਹੀਂ ਹੈਗਾ ਕਿ ਮੈਂ ਬੱਚੇ ਨੂੰ ਸਿੱਧਾ ਬੁਢਾਪੇ ਦੇ ਵਿੱਚ ਛਾਲ ਮਾਰ ਦੇਵਾਂ ਤਾਂ ਸਾਡੇ ਸਾਰੇ ਦੇ ਵਿੱਚ ਬਚਪਨ ਤੋਂ ਬਾਅਦ ਜਵਾਨੀ ਆਊਗੀ ਜਵਾਨੀ ਤੋਂ ਬਾਅਦ ਸਾਡੇ 'ਚ ਬੁਢਾਪਾ ਆਊਗਾ ਇੱਕ ਯੂਨੀਫਾਰਮ ਪੈਟਰਨ ਹੈ ਵਿਕਾਸ ਦਾ ਸੇਮ ਪੈਟਰਨ ਅਸੀਂ ਸਾਰੇ ਕੀ ਕਰਾਂਗੇ ਫੋਲੋ ਕਰਾਂਗੇ ਨੈਕਸਟ ਜਿਹੜਾ ਵਿਕਾਸ ਹੁੰਦਾ ਸਾਡਾ ਇਹਦੀ ਕੋਈ ਨਾ ਕੋਈ ਦਿਸ਼ਾ ਵੀ ਹੈਗੀ ਹੈ ਕਿ ਕਿਹੜੀ ਦਿਸ਼ਾ ਵੱਲ ਵਿਕਾਸ ਹੋਊਗਾ ਤਾਂ ਇੱਥੇ ਸਾਡੇ ਕੋਲ ਦੋ ਦਿਸ਼ਾਵਾਂ ਦਿੱਤੀਆਂ ਹੋਈਆਂ
सिफेलोकोडियल, दूसरी साढ़े को हैगी है प्रोक्सीमोडिस्टल। सिफेलोकोडियल का मतलब है जो विकास साढ़े पहला सिर तो शुरू हो फिर नीचे वाले पार्ट्स तक जाए साढ़े पैरों के बल जाए यू अभी बोलते हैं सिफेलोकोडियल। सिफेलो का मतलब साढ़ा उपर सिर सिर तो होना। प्रोक्सीमोडिस्टल असं कल ही दो टर्मा पढ़िया ने प्रोक्सीमल डिस्टल। डिस्टल दूर जाना प्रोक्सीमल साढ़े हर्ट के नेड़े असं भी पढ़िया कोई चीज़ हो तो जो विकास है जोड़ा वो सेंटर तो साइडा वाल जाता है वह कहता नाम दें प्रोक्सीमोडिस्टल का केंद्र तो बाहर वाल जाना। यह की निर्धारित करते हैं कि विकास की दिशा कही है विकास किस डायरेक्शन के हो रहा है। इंटीग्रेशन एकीकरण विकास है जोड़ा वो बहुत सारिया चीज़ा साढ़े चट्ठिया करता है बहुत सारिया चीज़ा साढ़े बॉडी पार्ट्स हो गए उन्होंने इकट्ठे लेके चलता विकास। ये नहीं है कि कोई एक चीज़ पहला बड़ी होगी दूसरी चीज़ बाद बड़ी होगी तो सारिया चीज़ा की ने इंटीग्रेटेड ने साढ़े। उस तो बाद इंटर रिलेशन असी ने पढ़िया जो सिस्टम पढ़े सके कि जेकर साड़ी रेस्पिरेटरी सिस्टम के राही असं सह लै रहे हैं तो वो सह एल्टीमेटली चाहिए साढ़े सर्कुलेटरी सिस्टम को सीगा तो जो फेफड़िया ने ऑक्सीजन हवा के लई तो कार्बन डाइऑक्साइड खून के क्ढ़ी तो कि पहुंचे वो सर्कुलेटरी सर्कुलेटरी सिस्टम के कोल साड़ी लहू गेट प्रणाली के कोल हूँ चाहिए वो लहू भी नहीं सी चाहिए कि साढ़े बॉडी के सैल्स को चाहिए से तो सारिया चीज़ों का कि आपस कोई ना कोई रिलेशन है। यही है कि हरेक चीज़ इंडिपेंडेंट भी करती है मच्योरेशन एंड लर्निंग। तो अगली गल की है कि जोड़े साढ़े जीन्स ने साडे अंदर साढ़े माता पिता तो जिहड़े गुण असी ने प्राप्त किए ने वो सारे गुण ने जोड़े वो हौली हौली की हो रहे हैं विकसित हो रहे हैं तो साढ़े मन तक वो की हो जाएंगे विकसित हो ही जाएंगे असं बहुत सारिया चीज़ा सीखते जावे तो साढ़े च प्रोड़ता आती जाऊगी। एक मौका सगा जो असं काफ़ी सारे फैसले लाए साढ़े पेरेंट्स के उपर निर्भर से अज असी खुद पेरेंट्स हाँ तो असं बहुत सारे फैसले ने जोड़े वो लै सकते। नैक्सट साढ़े को हैरिडिटी गुणा इनवायरमेंट एच गुणा ए एच मल्टीपल ए नाल करांगे तो मतलब की है हैरिडिटी गुणा इनवायरमेंट यानी कि डिवेलपमेंट है जिहड़ा वो ना तो कला हैरिडिटी के उपर निर्भर करता है तो ना ही कले इनवायरमेंट के उपर निर्भर करता है। तो यह वुड्सवर्थ ने दिता सीगा वुड्सवर्थ ने आख्या सीगा कि जो असी हैरिडिटी इनवायरमेंट दोनों प्रोडक्ट लवेंगे तो ही साढ़े को एक प्रोपर डिवेलपमेंट आ सकता। इस तरह एक साइकोलॉजिस्ट लुंबले उन्हें आख्या कि असी यह नहीं कह सकते कि ग्रोथ एनवायरमेंट और हेरिडिटी असी यह नहीं कह सकते कि वातावरण तो या फिर जीन जद असी कहेंगे एनवायरमेंट एंड हेरिडिटी यानी कि दोनों चीज़ा सब लेके चलनिया पैनगियाँ। यह नहीं गा कि असी एको चीज़ के नाल काम कर लाँगे दोनों के असी एक नहीं चूज कर सकते सब की करना होगा दोनों चीज़ा करनिया पैनगियाँ। लास्ट साढ़े को है जी डिवेलपमेंट है जो वो स्पाइरल है स्पाइरल तो उसने भी पढ़िया कि स्पाइरल का मतलब की है मैं इतना शुरू होया मेरी डिवेलपमेंट हुई पर उस बाद मैं फिर की है पिछे आ गया पर रुकया नहीं फिर उपर गया फिर पिछे आ गया फिर उपर गया फिर पिछे आ गया स्पाइरल है यानी कि जेकर मैं इतने कोई चीज़ सीख ली सी मैं भुलिया नहीं हाले भी मेरे को की है याद है। डिवेलपमेंट डिवेलपमेंट की है स्पाइरल है तुम एक स्टेज के उपर जाते हो फिर वापस आने फिर होर उपर जाते हो फिर वापस आने फिर होर उपर जाने यानी कि असं पिछे वाली चीज़ों को छड़ के नहीं जा रहे ये की है स्पाइरल है कॉन्टीन्यूस प्रोसैस है लगातार हो रही है। इतने असी एक साइकोलॉजिस्ट पढ़ा जीन प्याजे ने डिसकॉन्टीन्यूस प्रोसैस कहा उन्हें कहा कि असी एक स्टेज तो दूजी स्टेज चवा के दूजी तो तीजी चवा के डिसकॉन्टीन्यूस प्रोसैस है इतने जाके वो रुक गई फिर इतने जाके इतने रुक गई इतने रुक गई है ना फिर डिसकॉन्टीन्यूस प्रोसैस है कॉन्टीन्यूस प्रोसैस नहीं एको बंदे ने कहा यह जीन प्याजे ने जिन्हों फादर ऑफ डिवेलपमेंटल कोगनेटिव डिवेलपमेंटल साइकोलॉजी कहा जाता है उन्हें कोगनेटिव डिवेलपमेंट की एक थ्योरी दिखती सी जी आप अगे जाके पढ़ा तो ये सारे की ने साडे विकास के सिद्धांत ने कि विकास है जो वो किस किस तरीके दे नाल मनुखां दे विच हुंदा है। हाँ जी आपां ने गल कीती सी है ना डिवेलपमेंट की चाइल्ड डिवेलपमेंट आपां ने शुरू कीता सीगा आपां ने देखिया सीगा कि एक बच्चा है जिहड़ा वह माँ की कुख दे विचों ही अपना विकास करना जिहड़ा वो स्टार्ट कर दिंदा
ਕੁੱਖ ਤੋਂ ਲੈ ਕੇ ਕਬਰ ਤੱਕ ਉਹਦਾ ਵਿਕਾਸ ਹੈ ਜਿਹੜਾ ਉਹ ਲਗਾਤਾਰ ਚੱਲਦਾ ਰਹਿੰਦਾ। ਤਾਂ ਸਾਡੇ ਜਿਹੜੇ ਸਾਈਕੋਲੋਜੀ ਦੇ ਸਾਈਕੋਲੋਜਿਸਟ ਨੇ ਜਾਂ ਸਾਈਕੋਲੋਜੀਕਲ ਸਾਇੰਟਿਸਟ ਨੇ ਉਹਨਾਂ ਨੇ ਇਸ ਡਿਵੈਲਪਮੈਂਟ ਨੂੰ ਸਮਝਣ ਦੇ ਲਈ ਵੱਖੋ ਵੱਖਰੇ ਪੀਰੀਅਡ ਬਣਾਏ ਹੋਏ ਨੇ ਤਾਂ ਕਿ ਅਸੀਂ ਇਸ ਵਿਕਾਸ ਨੂੰ ਚੰਗੇ ਤਰੀਕੇ ਨਾਲ ਅਤੇ ਸੌਖੇ ਤਰੀਕੇ ਨਾਲ ਸਮਝ ਸਕੀਏ। ਤਾਂ ਉਹਨਾਂ ਨੇ ਮਨੁੱਖ ਦੀ ਪੂਰੀ ਉਮਰ ਨੂੰ ਵੱਖੋ ਵੱਖਰੇ ਹਿੱਸਿਆਂ ਦੇ ਵਿੱਚ ਡਿਵਾਈਡ ਕਰ ਲਿਆ ਅਤੇ ਉਹਨਾਂ ਵੱਖੋ ਵੱਖਰੇ ਹਿੱਸਿਆਂ ਦਾ ਨਾਮ ਹੈ ਜਿਹੜਾ ਉਹ ਵੀ ਵੱਖੋ ਵੱਖਰਾ ਰੱਖਤਾ। ਅਸੀਂ ਸਟਾਰਟ ਕਰਾਂਗੇ ਪਹਿਲਾਂ ਪ੍ਰੀ ਨੈਟਲ ਤੋਂ, ਜਿਹਨੂੰ ਅਸੀਂ ਕੀ ਕਹਿੰਦੇ ਹਾਂ ਗਰਭਕਾਲ ਅਵਸਥਾ ਕਹਿੰਦੇ ਹਾਂ। ਤਾਂ ਜਦੋਂ ਅਸੀਂ ਪਹਿਲਾ ਸੈੱਲ ਜਾਇਗੋਟ ਬਣਦੇ ਹਾਂ, ਜਦੋਂ ਅਸੀਂ ਆਪਣੀ ਮਾਤਾ ਦੀ ਕੁੱਖ ਦੇ ਵਿੱਚ ਹੁੰਦੇ ਹਾਂ, ਉਦੋਂ ਤੋਂ ਅਸੀਂ ਨੇ ਗੱਲ ਕੀਤੀ ਸੀ ਕਿ ਸਾਡਾ ਵਿਕਾਸ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ ਨਾ। ਤਾਂ ਪ੍ਰੀ ਨੈਟਲ ਅਵਸਥਾ ਜਿਹੜੀ ਉਹ ਕਿੰਨੇ ਸਮੇਂ ਵਾਸਤੇ ਰਹਿੰਦੀ ਹੈ? ਉਹ ਰਹਿੰਦੀ ਹੈ ਸਾਡੇ ਕੋਲ ਜੇਕਰ ਅਸੀਂ ਹਫ਼ਤਿਆਂ ਦੇ ਵਿੱਚ ਗੱਲ ਕਰਨੀ ਹੋਵੇ 36 ਤੋਂ 40 ਹਫ਼ਤੇ, ਜੇਕਰ ਦਿਨਾਂ ਦੀ ਗੱਲ ਕਰਨੀ ਹੋਵੇ 270 ਤੋਂ 280 ਦਿਨ, ਅਤੇ ਜੇਕਰ ਮਹੀਨਿਆਂ ਦੀ ਗੱਲ ਕਰਨੀ ਹੋਵੇ ਤਾਂ ਲਗਭਗ 9 ਮਹੀਨੇ ਹੈ ਨਾ। ਤਾਂ ਇਹ ਕੀ ਹੈ ਸਾਡਾ ਜਿਹੜਾ ਗਰਭਕਾਲ ਹੈ ਕਿ ਅਸੀਂ ਮਾਤਾ ਦੀ ਕੁੱਖ ਦੇ ਵਿੱਚ ਕਿੰਨਾ ਸਮਾਂ ਰਹਿੰਦੇ ਹਾਂ, ਤਾਂ ਇਹ ਹੈਗੀ ਹੈ ਸਾਡੀ ਪ੍ਰੀ ਨੈਂਟਲ ਏਜ ਜਾਂ ਪ੍ਰੀ ਨੈਂਟਲ ਪੀਰੀਅਡ। ਹੁਣ ਜਦੋਂ ਅਸੀਂ ਮਾਤਾ ਦੀ ਕੁੱਖ ਦੇ ਵਿੱਚੋਂ ਬਾਹਰ ਆਉਂਦੇ ਹਾਂ ਤਾਂ ਉਸ ਦਿਨ ਤੋਂ ਲੈ ਕੇ 2 ਸਾਲ ਤੱਕ ਦੇ ਸਮੇਂ ਨੂੰ ਅਸੀਂ ਕੀ ਕਹਿੰਦੇ ਹਾਂ ਇਨਫੈਂਸੀ ਪੀਰੀਅਡ, ਅਤੇ ਜਾਂ ਫਿਰ ਪੰਜਾਬੀ ਜਿਹਨੂੰ ਅਸੀਂ ਬੋਲਦੇ ਹਾਂ ਸ਼ਿਸ਼ੂ ਕਾਲ। ਹੁਣ ਇਹਦੇ 'ਚ ਕੀ ਹੈ, ਇਹਦੇ 'ਚ ਥੋੜ੍ਹੀਆਂ ਜਿਹੀਆਂ ਚੀਜ਼ਾਂ ਯਾਦ ਰੱਖਣ ਵਾਲੀਆਂ ਨੇ। ਇੱਕ ਤਾਂ ਇਸ ਏਜ਼ ਨੂੰ ਕੀ ਬੋਲਿਆ ਜਾਂਦਾ ਟੁਆਏ ਏਜ਼, ਕਿਉਂਕਿ ਬੱਚਾ ਜਿਹੜਾ ਉਹ ਜਦੋਂ 1 ਸਾਲ ਕੁ ਟੱਪ ਜਾਂਦਾ ਤਾਂ ਛੋਟੇ ਛੋਟੇ ਖਿਡੌਣਿਆਂ ਦੇ ਨਾਲ ਖੇਡਣਾ ਉਹ ਸ਼ੁਰੂ ਕਰ ਦਿੰਦਾ, ਜਿਹਦੇ ਕਰਕੇ ਅਸੀਂ ਇਹਨੂੰ ਕੀ ਕਹਿ ਦਿੰਦੇ ਹਾਂ ਟੁਆਏ ਏਜ਼। ਆਪਾਂ ਆਪਣੇ ਸਾਰਿਆਂ ਨਾਲ ਇਹ ਚੀਜ਼ਾਂ ਬਸ ਬੀਤੀਆਂ ਹੋਈਆਂ ਨੇ, ਅਸੀਂ ਬਸ ਨਾਮ ਯਾਦ ਕਰਨੇ ਨੇ, ਹੋਰ ਕੁਛ ਨਹੀਂ ਕਰਨਾ। ਬਸ ਆਪਣੇ ਘਰ ਦੇ ਵਿੱਚ ਜਿਹੜਾ ਵੀ ਛੋਟਾ ਬੱਚਾ ਹੈਗਾ ਉਹਦੇ ਨਾਲ ਹਰ ਚੀਜ਼ ਰਿਲੇਟ ਕਰਕੇ ਦੇਖਾਂਗੇ ਜਦੋਂ ਆਪਣੇ ਆਪ ਸੌਖਾ ਲੱਗੂਗਾ। ਓਬਜੈਕਟ ਪਰਮਾਨੈਂਸ, ਓਬਜੈਕਟ ਪਰਮਾਨੈਂਸ ਕੀ ਹੈ, ਬੱਚੇ ਨੂੰ ਚੀਜ਼ਾਂ ਦਾ ਪਤਾ ਲੱਗਣ ਲੱਗ ਜਾਂਦਾ ਇਸ 0 ਤੋਂ 2 ਸਾਲ ਦੀ ਉਮਰ ਦੇ ਵਿੱਚ ਕਿ ਅਸਲ ਦੇ ਵਿੱਚ ਕੋਈ ਚੀਜ਼ ਹੈਗੀ ਕੀ ਹੈ। ਮੰਨ ਲਓ ਜਦੋਂ ਬੱਚਾ 5-6 ਮਹੀਨੇ ਦਾ, ਮੈਂ ਉਹਨੂੰ ਕੋਈ ਚੀਜ਼ ਫੋਨ ਸੀਗਾ ਉਹਦੇ ਹੱਥ 'ਚੋਂ ਫੋਨ ਖੋ ਕੇ ਕੋਈ ਹੋਰ ਚੀਜ਼ ਫੜਾਤੀ ਤਾਂ ਉਦੋਂ ਹਾਲੇ ਛੋਟਾ ਬੱਚਾ ਰੋਊਗਾ ਨਹੀਂ ਕਿ ਮੇਰੇ ਕੋਲ ਫੋਨ ਖੋਲਿਆ। ਪਰ ਜਦੋਂ ਤੁਹਾਡਾ ਬੱਚਾ 1.5 ਸਾਲ ਦਾ ਹੋ ਗਿਆ, ਜਦੋਂ ਉਹਨੂੰ ਪਤਾ ਲੱਗਣ ਲੱਗ ਗਿਆ ਵੀ ਫੋਨ ਕੀ ਹੈ, ਤੁਸੀਂ ਉਹਦੇ ਹੱਥ 'ਚ ਫੋਨ ਫੜਾਇਆ ਸੀ, ਜੇਕਰ ਤੁਸੀਂ ਕਹੋਗੇ ਤਾਂ ਉਹ ਰੋਊਗਾ, ਉਹਨੂੰ ਕੋਈ ਤੁਸੀਂ ਹੋਰ ਚੀਜ਼ ਦੇਣ ਦੀ ਕੋਸ਼ਿਸ਼ ਕਰੋਗੇ ਉਹ ਫੜੂਗਾ ਨਹੀਂ। ਕਿਉਂ? ਕਿਉਂਕਿ ਉਹਨੇ ਕੀ ਕਰ ਲਿਆ, ਓਬਜੈਕਟ ਪਰਮਾਨੈਂਸ ਕਰ ਲਿਆ, ਉਹਨੂੰ ਪਤਾ ਲੱਗ ਗਿਆ ਵੀ ਨਹੀਂ ਜਿਹੜੀ ਚੀਜ਼ ਮੇਰੇ ਕੋਲ ਹੈਗੀ ਸੀ ਮੈਨੂੰ ਉਹੀ ਚਾਹੀਦੀ ਹੈ। ਯਾਨੀ ਕਿ ਉਹ ਚੀਜ਼ਾਂ ਯਾਦ ਰੱਖਣੀਆਂ ਸ਼ੁਰੂ ਕਰ ਦਿੰਦਾ ਵੀ ਆਹ ਕੀ ਚੀਜ਼ ਹੈ, ਆਹ ਕੀ ਚੀਜ਼ ਹੈ। ਜਦੋਂ ਪਰ ਉਹ ਤੋਂ ਥੋੜ੍ਹਾ ਹੋਰ ਛੋਟਾ ਹੈ, ਉਦੋਂ ਜੇ ਤੁਸੀਂ ਉਹਦੇ ਹੱਥ ਤੋਂ ਇੱਕ ਚੀਜ਼ ਖੋ ਕੇ ਦੂਜੀ ਵੀ ਫੜਾ ਦੋਗੇ ਉਹਨੂੰ ਫਰਕ ਨਹੀਂ ਪੈਣਾ, ਕਿਉਂਕਿ ਹਾਲੇ ਓਬਜੈਕਟ ਪਰਮਾਨੈਂਸ ਨਹੀਂ ਹੋਇਆ, ਉਹਨੂੰ ਪਤਾ ਨਹੀਂ ਲੱਗਿਆ ਕਿ ਹਾਲੇ ਕਿਹੜੀ ਚੀਜ਼ ਕਿਹੜੀ ਹੈ, ਕਿਹੜੀ ਚੀਜ਼ ਕਿਹੜੀ ਹੈ। ਪਰ ਇਸੇ ਕਾਲ ਦੇ ਵਿੱਚ ਉਹਨੂੰ ਪਤਾ ਲੱਗਣਾ ਸ਼ੁਰੂ ਹੁੰਦਾ ਕਿ ਜੇਕਰ ਤੁਸੀਂ ਉਹਦੇ ਹੱਥ ਤੋਂ ਫੋਨ ਕਹੋਗੇ ਉਹ ਰੋ ਕੇ ਉੱਥੋਂ ਫੋਨ ਮੰਗੂਗਾ, ਉਹਨੇ ਮਿਲਣਾ ਨਹੀਂ, ਬੇਸ਼ੱਕ ਤੁਸੀਂ ਉਹਨੂੰ ਹੋਰ ਜਿਹੜੀ ਮਰਜ਼ੀ ਚੀਜ਼ ਦੇ ਦਿਓ। ਕਿਉਂ? ਕਿਉਂਕਿ ਉਹਨੇ ਓਬਜੈਕਟ ਪਰਮਾਨੈਂਸ ਕਰ ਲਿਆ। ਉਸ ਤੋਂ ਬਾਅਦ ਇਮੀਡੀਏਟ, ਇਹਦਾ ਅਸੀਂ ਸਾਰਿਆਂ ਨੇ ਦੇਖਿਆ ਹੋਊਗਾ ਹੈ ਨਾ, ਬੱਚਾ ਇਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਨਕਲ ਕਰਦਾ। ਤੁਸੀਂ ਫੋਨ 'ਤੇ ਗੱਲ ਕਰਦੇ ਹੋ, ਹੱਥ ਲਾ ਕੇ ਫੋਨ 'ਤੇ ਗੱਲ ਕਰੀ ਜਾਂਦਾ, ਜਿਹੜੇ ਵੀ ਤੁਸੀਂ ਚੀਜ਼ ਕਰ ਰਹੇ ਹੋ ਤੁਸੀਂ ਘੜੀ ਬੰਨ ਰਹੇ ਹੋ, ਤੁਹਾਡੇ ਵਾਂਗ ਘੜੀ ਬੰਨਣ ਦੀ ਕੋਸ਼ਿਸ਼ ਕਰਦਾ, ਹਰ ਚੀਜ਼ ਦੀ ਇਮੀਟੇਸ਼ਨ ਕਰਦਾ, ਹਰ ਚੀਜ਼ ਦੀ ਤੁਹਾਡੀ ਨਕਲ ਕਰਨੀ ਇਸ ਏਜ਼ ਦੇ ਵਿੱਚ ਬੱਚਾ ਸਟਾਰਟ ਕਰ ਦਿੰਦਾ। ਬੈਬਲਿੰਗ, ਹੁਣ ਇਹਦੇ ਵਿੱਚ ਬੱਚਾ ਜਿਹੜਾ ਉਹ ਫਲੋਲੈਸ ਬੋਲਦਾ ਰਹਿੰਦਾ, ਲਗਾਤਾਰ ਬੋਲੀ ਜਾਂਦਾ ਜਦੋਂ ਪਹਿਲਾਂ, ਕਿਉਂਕਿ ਜਦੋਂ ਬੋਲਣਾ ਸ਼ੁਰੂ ਕਰਦਾ ਬੱਚਾ ਉਹਨੂੰ ਚਾਅ ਹੁੰਦਾ ਕਿ ਮੈਂ ਕੁਛ ਬੋਲ ਰਿਹਾ, ਸਾਨੂੰ ਉਹਦੀ ਸਮਝ ਨਹੀਂ ਆ ਰਹੀ, ਬਸ ਉਹ ਬੋਲੀ ਜਾ ਰਿਹਾ, ਜੋ ਵੀ ਉਹਦੇ ਮਨ ਦੇ ਵਿੱਚ ਆ ਰਿਹਾ, ਜੋ ਵੀ ਬਕਵਾਸ ਆ ਰਹੀ ਹੈ ਉਹ ਲਗਾਤਾਰ ਕਰੀ ਜਾ ਰਿਹਾ। ਕਿਉਂ? ਕਿਉਂਕਿ ਉਹ ਬੋਲਣਾ ਸਿੱਖ ਰਿਹਾ। ਵਾਕ, ਇਸੇ ਏਜ਼ ਦੇ ਵਿੱਚ ਬੱਚਾ ਜਿਹੜਾ ਲਗਭਗ 1 ਸਾਲ ਤੋਂ ਜਦੋਂ ਬੱਚੇ ਉੱਪਰ ਹੋ ਜਾਂਦੇ ਨੇ, ਲਗਭਗ ਉਹ ਚੱਲਣਾ ਸਟਾਰਟ ਕਰ ਦਿੰਦੇ ਨੇ। 1 ਸਾਲ 1.5 ਸਾਲ 2 ਸਾਲ ਦੇ ਵਿੱਚ ਬੱਚਾ ਪੂਰਾ ਆਪਣੇ ਆਪ ਚੱਲਣਾ ਸਿੱਖ ਜਾਂਦਾ। ਹੁਣ ਇਸ ਏਜ਼ ਨੂੰ ਜਿਹੜਾ ਏ ਵੀ ਹਰਲੋਕ ਹੈ, ਉਹਨੇ ਇਸ ਉਮਰ ਨੂੰ ਕੀ ਕਿਹਾ, ਉਹ ਕਹਿੰਦਾ ਇਹ ਉਮਰ ਹੈ ਜਿਹੜੀ ਬਹੁਤ ਜ਼ਿਆਦਾ ਖਤਰਨਾਕ ਉਮਰ ਹੈ, ਕਿਉਂਕਿ ਇਸ ਪਹਿਲੇ 2 ਸਾਲ ਦੇ ਵਿੱਚ ਜਦੋਂ ਤੱਕ ਬੱਚਾ ਆਪਣੇ ਆਪ ਤੁਰਨਾ ਨਹੀਂ ਸਿੱਖਿਆ ਤਾਂ ਉਹਦੇ ਸੱਟਾਂ ਸੁੱਟਾਂ ਲੱਗਣ ਦਾ ਡਰ ਬਹੁਤ ਜ਼ਿਆਦਾ ਰਹਿੰਦਾ, ਉਹਦੇ ਡਿੱਗਣ ਦਾ ਡਰ ਬਹੁਤ ਜ਼ਿਆਦਾ ਰਹਿੰਦਾ, ਰਾਤ ਨੂੰ ਸੁੱਤਾ ਪਿਆ ਨਹੀਂ ਪਤਾ ਕਿਹੜੇ ਹੈਗੇ ਨਾ, ਯਾਨੀ ਕਿ ਉਹ ਚੀਜ਼ਾਂ ਜਿਹੜੀਆਂ ਆਪਣੇ ਨਾਲ ਹੋਈਆਂ ਹੋਈਆਂ ਨੇ ਹੈ ਨਾ। ਤਾਂ ਇਹ ਕੀ ਇੱਕ ਤਰ੍ਹਾਂ ਦੀ ਖਤਰਨਾਕ ਇਸ ਕਿਹਾ ਜਾਂਦਾ, ਕਿਉਂਕਿ ਬੱਚੇ ਦੀ ਸੇਫਟੀ ਦਾ ਧਿਆਨ ਬਹੁਤ ਜ਼ਿਆਦਾ ਰੱਖਣਾ ਪੈਂਦਾ ਸਾਨੂੰ ਇਸ ਉਮਰ ਦੇ ਵਿੱਚ। ਪਰ ਐਲਡਰ ਇਸ ਨੂੰ ਕੀ ਕਹਿੰਦਾ, ਐਲਡਰ ਕਹਿੰਦਾ ਜਿਹੜਾ ਸ਼ਿਸ਼ੂ ਕਾਲ ਹੈ, ਜਿਹੜਾ ਇਨਫੈਂਸੀ ਪੀਰੀਅਡ ਹੈ, ਇਹ ਬੱਚੇ ਦੀ ਇੱਕ ਨੀਂਹ ਦਾ ਕੰਮ ਕਰਦਾ ਕਿ ਨੀਂਹ ਜਿੰਨੀ ਮਜ਼ਬੂਤ ਹੋਊਗੀ, ਇਨਫੈਂਸੀ ਪੀਰੀਅਡ ਬੱਚੇ ਦਾ ਜਿੰਨਾ ਹੈਲਦੀ ਹੋਊਗਾ, ਉਹਦੀ ਆਉਣ ਵਾਲੀ ਉਮਰ ਹੈ ਜਿਹੜੀ ਉਨੀ ਜ਼ਿਆਦਾ ਵਧੀਆ ਹੋਊਗੀ, ਉਹਦੀ ਡਿਵੈਲਪਮੈਂਟ ਹੈ ਜਿਹੜੀ ਉਨੀ ਜ਼ਿਆਦਾ ਹੈਲਦੀ ਹੋਊਗੀ।
उस तो अगला काल जो जो 2 साल असं क्रॉस कर लें उस तो नैक्सट काल जो साढ़े को जे उन्होंने असं बोलते हैं चाइल्डहुड। तो चाइल्डहुड या बचपन कह सकते हैं या बालपन कह सकते हैं। तो बचपन पूरी भी जी उम्र हैगी है 3 साल तो लैके 11 साल तक कितने कितने सू 12 साल भी लिखा मिल सकता तो किसी किताब के कितने 3 तो 11 साल लिखा मिलता। तो यह भी थोड़े डिफरेंसिज है क्योंकि डिफरेंट डिफरेंट साइकोलॉजिस्ट ने जोड़े उन्होंने अपन थ्यूरिया के किसी एज को कि मान लिया किसी को कि नहीं मान लिया। तो यदा कोई एक पक्का पैरामीटर नहीं है। तो यह सब बेसिकली हर एक साइकोलॉजिस्ट की थ्यूरी पढ़नी पेगी कि उन्हें किन्ने तो किन्ने मनिया उन्हें किन्ने तो किन्ने मनिया। तो फिर असं किसी नतीजे पर पहुँचा कि सू क्वेश्चन जेड़े राइटर का रेफरेंस दे के पूछे होगा असं उस हिसाब से आंसर करेंगे। पर हर एक राइटर ने इन्हें की किया हुआ है दो भागों के डिवाइड किया हुआ है एक अर्ली चाइल्डहुड है तो एक लेटर चाइल्डहुड है। अर्ली चाइल्डहुड यानी कि उत्तरकाल अवस्था की ये पूर्वकाल अवस्था है। हुण अर्ली चाइल्डहुड के बच्चा की कुछ सीखता है इस एज को प्ले एज कहा जाता है। जो बच्चा 3 साल तो 6 साल के होता है तो बच्चा की है खेलना शुरू कर देता है। इसको प्री गैंग एज कहा जाता है क्योंकि हाले बच्चा जो कल ही खेली जाता है वह टोलियां बना के नहीं खेल रहा। हाले ये बच्चे थोड़ी बहुत ईगो होती है बच्चा अपन चीज़ा जो दूजे नहीं दिता उन्होंने पाँगा हाले। प्री स्कूल एज 3 तो 6 साल की एज है जी प्री स्कूल एज बोलिया जाता है क्योंकि बच्चे की जी स्कूल एडमिशन डेट जी फॉरन के जमें अमेरिका वर्गिया कंट्रियां तो उत्तर 6 साल मनी जाती है ना। तो उन्होंने हिसाब न उन्होंने इन्होंने की कहता प्री स्कूल एज मोस्टली जितनी भी कंट्रीज ने उन्होंने यह मनना जी डिवेलप्ड कंट्रीज ने जिथे एजुकेशन स्ट्रक्चर है जोड़ा बहुत ज्यादा वधिया वो कह रहे हैं कि बच्चे 6 साल तो पहला स्कूल के नहीं भेजना चाहिए अदरवाइज बच्चे का जो विकास है वो रुक जाता है क्योंकि पहले ही बच्चे से स्ट्रैस पैना जो शुरू हो जाता है। तो आइडियल एज जी मनी जाती है स्कूल भेजण की हैगी है 6 साल ता करके बोलिया प्री स्कूल एज यानी कि स्कूल भेजण तो पहला की उम्र। नैक्सट आ गया जी साढ़े को लैंग्वेज डिवेलपमेंट होने लग जाती है यानी कि बच्चा नवे नवे शब्द है जोड़ा वो सीखने शुरू कर देता है। अप्रोक्सीमेटली 2500 शब्द ने जोड़े इस काल के बच्चा सीख लेता है। उस तो बाद ग्रोथ है जी शिशु काल के मुकाबले स्लो हो जाती है। सब तो फास्ट जी ग्रोथ हैगी कि होंगी है शिशु काल के बाकी सारे ग्रोथ होंगी ज़्यादा है बट उन्होंने जोड़ा रेट है वह घट हों एज कंपेरिजन टू शिशु अपनी शिशु काल या इनफेंसी पीरियड। मोटर कोआर्डीनेशन बच्चा चीज़ों को फटना सीख जाता है ना उस कोआर्डीनेशन आने लग जाता वो मसल के वो ब्रेन के इनू पीयर ग्रुप एज भी कहा जाता थोड़ा बहुत वह अपने बंद जो दोस्त मित्र होंगे उन्होंने बैठना स्टार्ट कर लेता है। अट्रैक्शन पीयर ग्रुप अट्रैक्शन यानी कि वह बच्चों की दूसर की चाहता अट्रैक्शन चाहता तो उन्होंने बहुत अट्रैक्ट होंगे भी है। स्पीच डिफेक्ट एक चीज़ इतने जिम्मे हम अपने पहला गल की है ना कि चाइल्ड डिवेलपमेंट पढ़नी क्यों जरूरी है। हम सू एक चीज़ पता लग गई कि बच्चे इतने एक प्रॉब्लम आ सकती है कई बार स्पीच डिफेक्ट बच्चे पैदा हो सकते हैं कि एज पैदा हो रहे हैं साढ़े को 3 से 6 साल के हम पढ़नी इस करके जरूरी होगी। देखो जे तो सारा कुछ सही चली जाता ठीक है पर कई बार हो सकता असं ध्यान ना दे कि बच्चा व्डा होकर ठीक हो जाए व्डा होकर ठीक हो जाऊ तो इस कारण के कई बार वो की है स्पीच डिफेक्ट पैदा हो जाते हैं। जिम्मे असं कई बार कहने कि तालू आ जो बनने की कहना इन्हें कुछ कहते हैं ना कि जो बोलता नहीं होगा बच्चा कट्टिया नहीं होया ना। तो यदा मतलब की है कि स्पीच डिफेक्ट ये पैदा हो जाते हैं पर कई बार असं अणगहले वरत जाने कि कोई नहीं हाले की है छोटा तो यह उम्र की है स्पीच डिफेक्ट पैदा हो सकते हैं। तो जेकर सूँ ये बारे पढ़िया होगा पता होगा तो असं उन्होंने सही समय के उपर रिमूव कर सकते हैं। अगली एज साढ़े को आ गई जी लेटर चाइल्डहुड यदा जो पीरियड है वो है 7 तो लैके 11 साल का। हूँ कई जगह पर थोड़ा 7 तो 12 साल भी लिखा मिल सकता है। हूँ लेटर चाइल्डहुड के पहली चीज़ यू बोलते हैं गैंग एज क्योंकि बच्चा जोड़ा वो अपने दोस्त बनाने शुरू कर देता है टोलियों के रहना शुरू कर देता है। हूँ दूसरी चीज़ उधर हाले स्कूल शुरू नहीं किया इधर आके बच्चे स्कूल के पा दें कि स्कूल एलीमेंटरी स्कूल के उस तो बाद ट्रैवल समय एज बोलिया जाता है बच्चा जरा घरों बाहर थोड़ा निकलना शुरू कर देता है ना तो जड़िया ने मुश्किल ने जो बच्चे को पैदा होंदिया रहिंदिया ने इस उम्र के उस तो बाद बच्चा सीखता है कि उस मास कटना सीख जाता है नंबर
ਨੰਬਰਿਕਲ ਥੋੜੇ ਬਹੁਤ ਸਿੱਖ ਲੈਂਦਾ ਬੱਚਾ ਤੇ ਪਲੱਸ ਜਿਹੜਾ ਏਰੀਆ ਕਿਸੇ ਚੀਜ਼ ਦਾ ਜੇ ਕੱਢਣ ਨੂੰ ਕਹੀਏ ਤਾਂ ਉਹ ਏਰੀਆ ਵੀ ਕੈਲਕੂਲੇਟ ਕਰ ਲੈਂਦਾ। ਉਸ ਤੋਂ ਬਾਅਦ ਇਸ ਏਜ ਦੇ ਵਿੱਚ ਜਿਹੜਾ ਵੇਟ ਹੈ ਉਹ ਜ਼ਿਆਦਾ ਵੱਧਦਾ ਹੈ ਪਰ ਹਾਈਟ ਹੈ ਜਿਹੜੀ ਉਹ ਘੱਟ ਵੱਧਦੀ ਹੈ। ਕੌਜ਼ ਰਿਲੇਸ਼ਨਸ਼ਿਪ ਇਫੈਕਟ, ਤਾਂ ਇਹਦੇ ਵਿੱਚ ਇੱਕ ਬੱਚਾ ਕੀ ਹੈ, ਇਹਦੇ ਵਿੱਚ ਬੱਚਾ ਥੋੜ੍ਹਾ ਆਪਣੀ ਬੁੱਧੀ ਯੂਜ਼ ਕਰਨਾ ਸ਼ੁਰੂ ਕਰ ਦਿੰਦਾ, ਉਹ ਚੀਜ਼ਾਂ ਦੇ ਪਿੱਛੇ ਕਾਰਨ ਲੱਭਣ ਲੱਗ ਜਾਂਦਾ ਕਿ ਕੋਈ ਚੀਜ਼ ਹੈਗੀ ਕਿਉਂ ਹੈ। ਜੇ ਇਹ ਲਾਈਟ ਲੱਗੀ ਹੈ ਉਹ ਸੋਚੂਗਾ ਵੀ ਲਾਈਟ ਚੱਲ ਪਈ ਤਾਂ ਉਹ ਸੋਚੂਗਾ ਕਿ ਇਹ ਲਾਈਟ ਕਿਉਂ ਲੱਗੀ, ਹੈ ਨਾ। ਪੱਖਾ ਸੋਚਦਾ ਵੀ ਅਸੀਂ ਨੇ ਪੱਖਾ ਚੱਲਣਾ ਸ਼ੁਰੂ ਹੋ ਗਿਆ, ਤਾਂ ਇਸ ਏਜ ਦੇ ਵਿੱਚ ਉਹ ਆਪਣਾ ਬ੍ਰੇਨ ਯੂਜ਼ ਕਰਨਾ ਸ਼ੁਰੂ ਕਰੂਗਾ ਕਿ ਸੋਚ ਤੱਪਾਂ ਨਾਲ ਪੱਖੇ ਦੇ ਚੱਲਣ ਦਾ ਕਨੈਕਸ਼ਨ ਕੀ ਹੈ, ਜਾਣੀ ਕਿ ਰਿਲੇਸ਼ਨ ਲੱਭਣਾ ਸ਼ੁਰੂ ਕਰ ਦਿੰਦਾ ਉਹ ਇਸ ਉਮਰ ਦੇ ਵਿੱਚ ਆ ਕੇ। ਐਬਸਟ੍ਰੈਕਟ ਵਰਡਸ, ਇਹ ਉਮਰ ਦੇ ਵਿੱਚ ਆ ਕੇ ਬੱਚਾ ਐਬਸਟ੍ਰੈਕਟ ਵਰਡਸ ਨੂੰ ਸਮਝਣਾ ਸ਼ੁਰੂ ਕਰ ਦਿੰਦਾ। ਸਪੋਜ਼ ਕਰੋ ਕਿ ਮੈਂ ਇੱਕ ਵਰਡ ਆਖਿਆ ਰੁੱਖ, ਰੁੱਖ ਕੀ ਚੀਜ਼ ਹੈ, ਰੁੱਖ ਕਿਸੇ ਚੀਜ਼ ਦਾ ਨਾਮ ਐਕਚੁਅਲ ਦੇ ਵਿੱਚ ਹੈ ਨਹੀਂ, ਮੂਰਤ ਸ਼ਬਦ ਨਹੀਂ ਹੈਗਾ ਰੁੱਖ, ਰੁੱਖ ਅਮੂਰਤ ਸ਼ਬਦ ਆ। ਪਰ ਜੇ ਮੈਂ ਤੁਹਾਨੂੰ ਕਹਿੰਦਾ ਕਿ ਨਿੰਮ ਦਾ ਰੁੱਖ ਤਾਂ ਤੁਸੀਂ ਕਹਿ ਸਕਦੇ ਹੋ, ਜਦੋਂ ਮੈਂ ਇਕੱਲਾ ਰੁੱਖ ਵਰਡ ਵਰਤਿਆ ਹੋ ਸਕਦਾ ਕਿਸੇ ਦੇ ਮਨ 'ਚ ਤੂਤ ਦਾ ਰੁੱਖ ਦਾ ਖਿਆਲ ਆਇਆ ਹੋਵੇ, ਹੋ ਸਕਦਾ ਕਿਸੇ ਦੇ ਮਨ 'ਚ ਕਿੱਕਰ ਦਾ ਖਿਆਲ ਆਇਆ ਹੋਵੇ, ਹੋ ਸਕਦਾ ਕਿਸੇ ਦੇ ਮਨ 'ਚ ਪਿੱਪਲ ਦਾ ਆਇਆ ਹੋਵੇ, ਹੋ ਸਕਦਾ ਕਿਸੇ ਦੇ ਮਨ 'ਚ ਬੋੜ ਦਾ ਆਇਆ ਹੋਵੇ। ਤਾਂ ਇਹ ਰੁੱਖ ਹੈ ਜਿਹੜਾ ਉਹ ਅਮੂਰਤ ਸ਼ਬਦ ਹੈ, ਹੈ ਨਾ। ਸਕੂਲ, ਸਕੂਲ ਅਮੂਰਤ ਸ਼ਬਦ ਹੈ। ਸਕੂਲ ਹੈ ਜਿਹੜਾ ਹੁਣ ਕਿਹੜਾ ਸਕੂਲ ਹੈ, ਪ੍ਰਾਇਮਰੀ ਹੋ ਸਕਦਾ, ਹਾਈ ਹੋ ਸਕਦਾ, ਤੋਲਾਵਾਲ ਦਾ ਹੋ ਸਕਦਾ, ਸਤੋਏ ਦਾ ਹੋ ਸਕਦਾ, ਹੈ ਨਾ। ਤਾਂ ਅਮੂਰਤ ਸ਼ਬਦ ਬੱਚਾ ਇੱਥੇ ਆ ਕੇ ਸਿੱਖਣੇ ਸ਼ੁਰੂ ਕਰ ਦਿੰਦਾ। ਮੈਂ ਦਾਣੇ ਦਾ ਵੀ ਨਾਮ ਲਿਆ ਕਿ ਦਾਣਾ, ਹੁਣ ਦਾਣਾ ਪਤਾ ਸਾਰਿਆਂ ਨੂੰ ਕਿ ਦਾਣਾ ਕੋਈ ਛੋਟੀ ਚੀਜ਼ ਹੋਊਗੀ, ਪਰ ਦਾਣਾ ਹੁਣ ਕਹਿੰਦਾ ਹੈ ਕਣਕ ਦਾ, ਚੌਲ ਦਾ, ਹੈ ਨਾ। ਯਾਨੀ ਕਿ ਜਦੋਂ ਇਕੱਲਾ ਦਾਣਾ ਸ਼ਬਦ ਹੈ ਤਾਂ ਅਮੂਰਤ ਸ਼ਬਦ ਹੈ, ਪਰ ਬੱਚਾ ਫਿਰ ਇੱਥੇ ਆ ਕੇ ਅਮੂਰਤ ਸ਼ਬਦਾਂ ਨੂੰ ਸਮਝਣਾ ਸ਼ੁਰੂ ਕਰ ਲੈਂਦਾ ਕਿ ਜੇ ਦਾਣੇ ਦੀ ਗੱਲ ਹੋਈ ਹੈ ਤਾਂ ਕਿਸੇ ਨਾ ਕਿਸੇ ਚੀਜ਼ ਦੇ ਬੀਜ ਦੀ ਗੱਲ ਹੋਈ ਹੋਊਗੀ, ਜੇਕਰ ਰੁੱਖ ਦੀ ਗੱਲ ਹੋਈ ਹੈ ਤਾਂ ਉਹ ਪਿੱਪਲ ਹੋ ਸਕਦਾ, ਹੋਰ ਕਿਸੇ ਵੀ ਚੀਜ਼ ਦਾ ਹੋ ਸਕਦਾ। ਯਾਨੀ ਕਿ ਆਪਣੇ ਮਾਇੰਡ ਦੇ ਵਿੱਚ ਫਿਰ ਉਹ ਇਮੈਜਿਨ ਕਰ ਲਊਗਾ ਕਿ ਉਸ ਅਮੂਰਤ ਸ਼ਬਦ ਨੂੰ ਮੈਂ ਕਿਹਦੇ ਨਾਲ ਰਿਲੇਟ ਕਰਨਾ। ਅਟੈਂਸ਼ਨ ਸੀਕਰ, ਇਹਦੇ ਵਿੱਚ ਬੱਚਾ ਜਿਹੜਾ ਉਹ ਚਾਹੁੰਦਾ ਕਿ ਦੂਜੇ ਬੰਦੇ ਉਹਦੇ ਵੱਲ ਧਿਆਨ ਦੇਣ, ਯਾਨੀ ਕਿ ਥੋੜ੍ਹਾ ਥੋੜ੍ਹਾ ਐਕਟਰ ਬਣਨਾ ਸ਼ੁਰੂ ਕਰ ਦਿੰਦਾ ਕਿ ਹਾਂ ਜਿਹੜੀ ਚੀਜ਼ ਮੈਂ ਕਰ ਰਿਹਾ ਉਸ ਚੀਜ਼ ਨੂੰ ਅਟੈਂਸ਼ਨ ਮਿਲਣੀ ਚਾਹੀਦੀ ਹੈ। ਉਸ ਤੋਂ ਬਾਅਦ ਵੀ ਇਹ ਚੀਜ਼ ਦੇ ਵਿੱਚ ਦੋ ਇੰਪੋਰਟੈਂਟ ਚੀਜ਼ਾਂ ਸਿਗਮੰਡ ਫਰੀਡ ਨੇ ਦਿੱਤੀਆਂ ਨੇ। ਸਿਗਮੰਡ ਫਰੀਡ ਨੂੰ ਫਾਦਰ ਆਫ ਸਾਈਕੋ ਐਨਾਲਾਈਸਿਸ ਐਨਾਲਿਸਿਸ ਬੋਲਿਆ ਜਾਂਦਾ। ਸਿਗਮੰਡ ਫਰੀਡ ਨੂੰ ਕਿਹਾ ਜਾਂਦਾ ਫਾਦਰ ਆਫ ਸਾਈਕੋ ਐਨਾਲਿਸਿਸ। ਉਹਨੇ ਦੋ ਇੰਪੋਰਟੈਂਟ ਚੀਜ਼ਾਂ ਇਸ ਦੇ ਵਿੱਚ ਦਿੱਤੀਆਂ ਨੇ। ਇੱਕ ਉਹਨੇ ਦਿੱਤੀ ਹੈ ਈਡੀਪਸ ਗ੍ਰੰਥੀ, ਇੱਕ ਦਿੱਤੀ ਹੈ ਇਲੈਕਟ੍ਰਾ ਗ੍ਰੰਥੀ। ਉਹ ਈਡੀਪਸ ਦੇ ਵਿੱਚ ਕੀ ਕਹਿੰਦਾ ਹੈ, ਕਹਿੰਦਾ ਇਸ ਉਮਰ ਦੇ ਵਿੱਚ ਆ ਕੇ ਜਿਹੜਾ ਇੱਕ ਬੋਆਏ ਹੈ, ਇੱਕ ਮੁੰਡਾ ਹੈ, ਉਹਦਾ ਪਿਆਰ ਉਹਦੀ ਮਾਂ ਦੇ ਲਈ ਵੱਧ ਜਾਂਦਾ ਹੈ, ਯਾਨੀ ਕਿ ਓਪੋਜਿਟ ਸੈਕਸ ਦੇ ਲਈ, ਅਤੇ ਇੱਕ ਜਿਹੜੀ ਕੁੜੀ ਹੈ ਉਹਦਾ ਜਿਹੜਾ ਪਿਆਰ ਹੈ ਆਪਣੇ ਫਾਦਰ ਦੇ ਲਈ ਵੱਧ ਜਾਂਦਾ। ਤਾਂ ਉਹ ਜਿਹੜੀ ਈਡੀਪਸ ਗ੍ਰੰਥੀ ਹੈ ਉਸ ਕਹਿੰਦਾ ਕਿ ਮੁੰਡਾ ਜਿਹੜਾ ਉਹ ਆਪਣੀ ਮਾਂ ਦੇ ਵੱਲ ਅਟਰੈਕਟ ਹੋ ਜਾਂਦਾ, ਅਤੇ ਜਿਹੜੀ ਕੁੜੀ ਹੈ ਉਹਦੇ 'ਚ ਇਲੈਕਟ੍ਰਾ ਗ੍ਰੰਥੀ ਦਾ ਵਿਕਾਸ ਹੋਣ ਦੇ ਕਾਰਨ ਕੁੜੀ ਹੈ ਜਿਹੜੀ ਆਪਣੇ ਫਾਦਰ ਦੇ ਵੱਲ ਅਟਰੈਕਟ ਹੋਣਾ ਸ਼ੁਰੂ ਹੋ ਜਾਂਦੀ ਹੈ, ਯਾਨੀ ਕਿ ਉਹ ਪਿਆਰ ਨੇ ਜਿਹੜੇ ਓਪੋਜਿਟ ਸੈਕਸ ਨੂੰ ਕਰਨਾ ਸ਼ੁਰੂ ਕਰ ਦਿੰਦੇ। ਤਾਂ ਇਹ ਆ ਗਈ ਸਾਡੀ ਜੀ ਲੇਟਰ ਚਾਈਲਡਹੁੱਡ। ਇਸ ਤੋਂ ਨੈਕਸਟ ਜਿਹੜਾ ਸਾਡੇ ਏਜ ਦੇ ਵਿੱਚ ਸਟੈਪ ਆਉਂਦਾ ਹੁੰਦਾ ਐਡੋਲੋਸੈਂਸ ਦਾ। ਐਡੋਲੋਸੈਂਸ ਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਹਾਂ, ਕੀ ਕਹਿੰਦੇ ਹਾਂ, ਕਿਸ਼ੋਰ ਅਵਸਥਾ ਇਹਨੂੰ ਅਸੀਂ ਕੀ ਕਹਿੰਦੇ ਹਾਂ, ਕਿਸ਼ੋਰ ਅਵਸਥਾ। ਤਾਂ ਕਿਸ਼ੋਰ ਅਵਸਥਾ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਜਿਹੜੀ ਸਾਡੇ ਨਾਲ ਵਾਪਰਦੀ ਹੈ ਉਹ ਹੈਗੀ ਹੈ ਆਈਡੈਂਟੀ ਕ੍ਰਾਈਸਿਸ। ਯਾਨੀ ਕਿ ਅਸੀਂ ਆਪਣੀ ਆਈਡੈਂਟੀ ਲੱਭਣ ਦਾ ਲੱਭਣੀ ਇਸ ਉਮਰ ਦੇ ਵਿੱਚ ਆ ਕੇ ਸ਼ੁਰੂ ਕਰ ਦਿੰਦੇ ਹਾਂ ਕਿ ਅਸਲ ਦੇ ਵਿੱਚ ਸਾਡਾ ਰੋਲ ਕੀ ਹੈ ਸੋਸਾਇਟੀ ਦੇ ਵਿੱਚ, ਅਸੀਂ ਨੇ ਕੰਮ ਕੀ ਕਰਨਾ। ਤਾਂ ਇੱਥੇ ਆ ਕੇ ਸਾਡੀ ਆਈਡੈਂਟੀ ਕ੍ਰਾਈਸਿਸ ਹੈ ਜਿਹੜਾ ਸ਼ੁਰੂ ਹੋ ਜਾਂਦਾ। ਤਾਂ ਅਡੋਲੈਸੈਂਸ ਏਜ ਦੇ ਵਿੱਚ ਤੁਸੀਂ ਇਹੀ ਲੱਭਦੇ ਰਹਿੰਦੇ ਕਿ ਹਾਂ ਮੈਂ ਐਕਚੁਅਲ ਦੇ ਵਿੱਚ ਕਰਨਾ ਕੀ ਹੈ, ਮੈਂ ਬਣਨਾ ਕੀ ਹੈ, ਹੈ ਨਾ। ਤਾਂ ਇਸੇ ਕਰਕੇ ਇਸ ਉਮਰ ਦੇ ਵਿੱਚ ਜਿਹੜੇ ਐਕਟਰ ਨੇ ਜਾਂ ਜਿਹੜੇ ਇਮੈਜੀਨੇਸ਼ਨਾਂ ਦੇ ਵਿੱਚ ਕੋਈ ਸੁਪਰਮੈਨ ਹੋ ਗਿਆ, ਕੋਈ ਸ਼ਕਤੀਮਾਨ ਹੋ ਗਿਆ, ਤਾਂ ਇਸ ਉਮਰ ਦੇ ਵਿੱਚ ਉਹ ਸਾਰੇ ਸਾਨੂੰ ਬਹੁਤ ਚੰਗੇ ਲੱਗਦੇ ਨੇ, ਕਿਉਂਕਿ ਅਸੀਂ ਕੋਈ ਨਾ ਕੋਈ ਰੋਲ ਲੱਭ ਰਹੇ ਹੁੰਦੇ ਹਾਂ ਕਿ ਮੈਂ ਇਹਦੇ ਵਰਗਾ ਬਣਾ, ਮੈਂ ਇਹਦੇ ਵਰਗਾ ਬਣਾ, ਮੈਂ ਇਹਦੇ ਵਰਗਾ ਬਣਾ। ਉਸ ਤੋਂ ਬਾਅਦ ਇਸ ਨੂੰ ਟਰਾਂਜੀਸ਼ਨਲ ਫੇਜ਼ ਬੋਲਿਆ ਜਾਂਦਾ। ਟਰਾਂਜੀਸ਼ਨਲ ਫੇਜ਼ ਯਾਨੀ ਕਿ ਇਹਨੂੰ ਇੱਕ ਕੜੀ ਸਮਝਿਆ ਜਾਂਦਾ ਜਿਹੜਾ ਕਿ ਸਾਡੇ ਬਚਪਨ ਚਾਈਲਡਹੁੱਡ ਅਤੇ ਅਡਲਟਹੁੱਡ ਸਾਡੇ ਬਾਲਕ ਹੋਣੇ ਨੂੰ ਆਪਸ ਦੇ ਵਿੱਚ ਜੋੜਦਾ, ਅਤੇ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆਸਪੈਕਟ ਆ ਸਾਡੀ ਸਾਰੇ ਦੀ ਸਾਰੀ ਆਉਣ ਵਾਲੀ ਉਮਰ ਇਸ ਪੀਰੀਅਡ ਦੇ ਉੱਪਰ ਟਿਕੀ ਹੁੰਦੀ ਹੈ। ਉਸ ਤੋਂ ਬਾਅਦ ਇਸ ਉਮਰ ਦੇ ਵਿੱਚ ਜਾ ਕੇ ਹਾਈਟ ਹੈ ਜਿਹੜਾ ਉਹ ਜ਼ਿਆਦਾ ਵੱਧਦੀ ਹੈ ਅਤੇ ਵੇਟ ਹੈ ਜਿਹੜਾ ਉਹ ਘੱਟ ਵੱਧਦਾ।
ਯਾਨੀ ਕਿ ਹਾਈਟ ਇਨਕਰੀਜ਼ ਹੋਣੀ ਸ਼ੁਰੂ ਹੋ ਜਾਂਦੀ ਹੈ ਅਤੇ ਕੁੜੀਆਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੈ ਉਹ ਅਰਲੀ ਤੇਜ਼ ਹੁੰਦੀ ਹੈ। ਪਹਿਲਾਂ ਜਿਹੜੇ 12 ਤੋਂ 12, 13, 14 ਸਾਲ ਦੇ 15 ਤੱਕ ਕੁੜੀਆਂ ਮੁੰਡਿਆਂ ਦੇ ਨਾਲੋਂ ਤੇਜ਼ੀ ਦੇ ਨਾਲ ਵੱਧਦੀਆਂ ਨੇ ਅਤੇ ਮੁੰਡੇ ਨੇ ਜਿਹੜੇ ਉਹ ਪਿੱਛੇ ਜਾ ਕੇ ਤੇਜ਼ੀ ਨਾਲ ਵੱਧਦੇ ਨੇ। ਪਹਿਲਾਂ ਕੁੜੀਆਂ ਨੇ ਜਿਹੜੀਆਂ ਵਿਕਾਸ ਦੇ ਮਾਮਲੇ 'ਚ ਪਹਿਲਾਂ ਮੁੰਡਿਆਂ ਨੂੰ ਪਿੱਛੇ ਛੱਡ ਜਾਂਦੀਆਂ ਨੇ। ਤਾਂ ਇੱਕ ਫਿਰ ਸਾਈਕੋਲੋਜਿਸਟ ਦੀ ਗੱਲ ਕਰਦੇ ਹਾਂ ਅਸੀਂ, ਸਟੇਨਲੀ ਹਾਲ, ਇਹਦਾ ਹੈਗਾ ਨਾਮ ਸਟੇਨਲੀ ਹਾਲ। ਇਹਨੇ 3 S ਦੇ ਨਾਲ ਇਸ ਏਜ ਨੂੰ ਪ੍ਰਭਾਸ਼ਿਤ ਕੀਤਾ ਹੋਇਆ। ਸਭ ਤੋਂ ਪਹਿਲਾਂ ਇਹ ਕਹਿੰਦਾ ਕਿ ਐਡੋਲੋਸੈਂਸ ਇਜ਼ ਅ ਏਜ ਆਫ ਸਟ੍ਰੈਸ। ਇਸ ਉਮਰ ਦੇ ਵਿੱਚ ਤੁਹਾਨੂੰ ਸਟ੍ਰੈਸ ਬਹੁਤ ਜ਼ਿਆਦਾ ਹੁੰਦਾ ਕਿਉਂਕਿ ਤੁਸੀਂ ਆਪਣਾ ਆਈਡੈਂਟੀ ਲੱਭ ਰਹੇ ਹੋ, ਤੁਸੀਂ ਹਾਲੇ ਲੱਭ ਰਹੇ ਹੋ ਕਿ ਤੁਸੀਂ ਐਕਚੁਅਲ ਦੇ ਵਿੱਚ ਕਰਨਾ ਕੀ ਹੈ ਨਾ, ਤਾਂ ਕਰਕੇ ਸਟ੍ਰੈਸ ਬਹੁਤ ਹੈ। ਉਸ ਤੋਂ ਬਾਅਦ ਆਪਣੇ ਸਟੋਰ ਬੇਸ 'ਤੇ ਹੈ, ਤੂਫਾਨੀ ਹਵਾ। ਸਟੋਰ ਬੇਸ ਮਤਲਬ ਇਹ ਨਹੀਂ ਪਤਾ ਕਿ ਤੁਸੀਂ ਕਿੱਧਰ ਨੂੰ ਤੁਰ ਪਾਓ, ਹੈ ਨਾ, ਇਹ ਨਹੀਂ ਪਤਾ ਕਿ ਰੋਲ ਮਾਡਲ ਤੁਹਾਡਾ ਕੌਣ ਬਣ ਜੇ। ਹੋ ਸਕਦਾ ਤੁਸੀਂ ਕੋਈ ਸਹੀ ਬੰਦਾ ਚੂਜ਼ ਕਰ ਲਓ, ਹੋ ਸਕਦਾ ਤੁਸੀਂ ਕੋਈ ਗਲਤ ਬੰਦਾ ਚੂਜ਼ ਕਰ ਲਓ। ਤਾਂ ਸਟੋਰ ਬੇਸ ਹੈ ਕਿ ਹਵਾ ਦਾ ਬਹਾਅ, ਇਹ ਨਹੀਂ ਪਤਾ ਤੁਸੀਂ ਕਿੱਧਰ ਨੂੰ ਪੈ ਜਾਓ। ਉਸ ਤੋਂ ਬਾਅਦ ਉਹਨੇ ਆਖਿਆ ਐਡੋਲੋਸੈਂਸ ਨੂੰ ਏਜ ਆਫ ਸਟਰਗਲ, ਸੰਘਰਸ਼ ਦਾ ਬਹੁਤ ਸਮਾਂ। ਇਸ ਏਜ ਦੇ ਵਿੱਚ ਬਹੁਤ ਜ਼ਿਆਦਾ ਤੁਸੀਂ ਸੰਘਰਸ਼ ਕਰਦੇ ਹੋ ਕਿ ਤੁਹਾਡੀ ਆਈਡੈਂਟੀਟੀ ਦੇ ਲਈ ਵੀ ਹੋ ਸਕਦਾ, ਤੁਹਾਡੇ ਰੋਲ ਦੇ ਲਈ ਵੀ ਹੋ ਸਕਦਾ, ਤੁਹਾਡੇ ਘਰ ਦੇ ਵਿੱਚ ਐਡਜਸਟਮੈਂਟ ਦੇ ਲਈ ਵੀ ਹੋ ਸਕਦਾ, ਤੁਹਾਡਾ ਸੁਸਾਇਟੀ ਦੇ ਵਿੱਚ ਐਡਜਸਟਮੈਂਟ ਲਈ ਵੀ ਹੋ ਸਕਦਾ। ਤਾਂ ਇਹ ਕੀ ਹੈ ਸਾਡੇ ਐਡੋਲੋਸੈਂਸ ਏਜ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣਾ ਕਰਨਾ ਪੈਂਦਾ, ਜਿਹੜੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ। ਉਸ ਤੋਂ ਬਾਅਦ ਇਸੇ ਏਜ ਦੇ ਵਿੱਚ ਜਿਹੜੇ ਬੋਆਇਜ਼ ਐਂਡ ਗਰਲਸ ਨੇ ਉਹਨਾਂ ਦੇ ਜਿਹੜੇ ਪ੍ਰਾਇਮਰੀ ਸੈਕਸ ਔਰਗਨ ਨੇ ਉਹਨਾਂ ਦੇ ਵਿੱਚ ਜਿਹੜਾ ਚੇਂਜ ਆਉਣਾ ਇੱਕਦਮ ਸ਼ੁਰੂ ਹੋ ਜਾਂਦਾ ਹੈ ਨਾ, ਉਹਨਾਂ ਦੀਆਂ ਜਿਹੜੀਆਂ ਕਰੈਕਟਰਿਸਟਿਕਸ ਨੇ ਇੱਕ ਦੂਜੇ ਤੋਂ ਬਿਲਕੁਲ ਇਸ ਏਜ ਦੇ ਵਿੱਚ ਡਿਫਰੈਂਟ ਹੋ ਜਾਂਦੀਆਂ ਨੇ। ਜਿਹੜਾ ਜੈਂਡਰ ਮੁੰਡਾ ਉਹ ਆਪਣਾ ਅਲੱਗ ਜਿਹੜੀਆਂ ਵਿਸ਼ੇਸ਼ਤਾਵਾਂ ਲੈ ਕੇ ਪੈਦਾ ਹੋਇਆ ਸੀ ਉਹ ਪੂਰੀਆਂ ਡਿਵੈਲਪ ਹੋ ਜਾਂਦੀਆਂ ਨੇ, ਅਤੇ ਇੱਕ ਕੁੜੀ ਦੀਆਂ ਆਪਣੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ ਉਹਦੇ ਵਿੱਚ ਪੂਰੀਆਂ ਡਿਵੈਲਪ ਹੋ ਜਾਂਦੀਆਂ। ਤਾਂ ਇਸ ਤੋਂ ਅਗਲਾ ਫੇਸ ਜਿੱਥੇ ਸਾਡੀ ਕਿਸ਼ੋਰ ਅਵਸਥਾ ਜਿਹੜੀ ਖਤਮ ਹੁੰਦੀ ਹੈ, ਉਸ ਤੋਂ ਅਗਲਾ ਫੇਜ ਹੈ ਜਿਹੜਾ ਉਹ ਅਸੀਂ ਕਹਿੰਦੇ ਹਾਂ ਅਡਲਟਹੁੱਡ। ਤਾਂ ਜਦੋਂ ਅਸੀਂ ਐਡੋਲੋਸੈਂਸ ਪਾਰ ਕਰ ਲਈ, ਉਸ ਤੋਂ ਲੈ ਕੇ ਸਾਡੀ ਡੈਥ ਤੱਕ ਦਾ ਜਿਹੜਾ ਫੇਜ਼ ਹੈ ਉਹ ਕਿਹੜਾ, ਐਡੋਲੋਸੈਂਸ ਫੇਜ਼, ਜਿਹਨੂੰ ਅਸੀਂ ਬਾਲਕ ਅਵਸਥਾ ਕਹਿੰਦੇ ਹਾਂ। ਤਾਂ ਇਹ ਸਾਡੇ ਕੀ ਨੇ ਡਿਵੈਲਪਮੈਂਟਲ ਸਟੇਜਿਸ ਨੇ ਕਿ ਕਿਹੜੀ ਕਿਹੜੀ ਏਜ ਦੇ ਵਿੱਚ ਅਸੀਂ ਕਿਸ ਤਰ੍ਹਾਂ ਦੇ ਨਾਲ ਡਿਵੈਲਪ ਕਰਦੇ ਹਾਂ। ਜਸਟ ਸਾਈਕੋਲੋਜਿਸਟਸ ਨੇ ਕੀ ਕੀਤਾ ਕਿ ਸਾਡੀ ਉਮਰ ਦੇ ਸਾਲਾਂ ਨੂੰ ਉਹਨਾਂ ਨੇ ਕੀ ਕੀਤਾ, ਅੱਡੋ ਅੱਡ ਭਾਗਾਂ ਦੇ ਵਿੱਚ ਡਿਵਾਈਡ ਕਰਤਾ ਅਤੇ ਉਹਨਾਂ ਨੂੰ ਵੱਖੋ ਵੱਖਰੇ ਨਾਂ ਦਿੱਤੇ ਅਤੇ ਉਹਨਾਂ ਨੇ ਦੱਸਤਾ ਕਿ ਕਿਹੜੀ ਉਮਰ ਦੇ ਵਿੱਚ ਬੰਦਾ ਕੀ ਚੀਜ਼ ਕਰਦਾ, ਕਿਹੜੀ ਉਮਰ ਦੇ ਵਿੱਚ ਕੀ ਹੁੰਦਾ ਜਿਹੜਾ ਬੰਦਾ ਉਹ ਕੀ ਚੀਜ਼ ਕਰਦਾ। ਇਸ ਤੋਂ ਬਾਅਦ ਇਹ 2-3 ਚੀਜ਼ਾਂ ਸਾਡੇ ਨੋਟ ਕਰਨ ਵਾਲੀਆਂ ਹੋਰ ਨੇ ਜੀ। ਇੱਕ ਹੈਗਾ ਕਿ ਫਾਦਰ ਆਫ ਡਿਵੈਲਪਮੈਂਟਲ ਸਾਈਕੋਲੋਜੀ ਕਿਹਨੂੰ ਕਿਹਾ ਜਾਂਦਾ। ਤਾਂ ਇਹਦੇ ਜਿਹੜੇ ਫਾਦਰ ਹੈਗੇ ਨੇ ਡਿਵੈਲਪਮੈਂਟਲ ਸਾਈਕੋਲੋਜੀ ਦੇ, ਇਹਨਾਂ ਨੂੰ ਇਹ ਬੋਲਿਆ ਜਾਂਦਾ ਜੀਨ ਪਿਆਜੇ ਨੂੰ, ਜਿਨ੍ਹਾਂ ਨੇ ਬਹੁਤ ਜ਼ਿਆਦਾ ਲੰਬਾ ਸਮਾਂ ਸਟੱਡੀ ਕੀਤੀ, ਉਹਨਾਂ ਨੇ ਆਪਣੇ ਬੱਚਿਆਂ ਦੇ ਉੱਪਰ ਵੀ ਸਟੱਡੀ ਕੀਤੀ, ਪਲੱਸ ਜਿਹੜੇ ਆਲੇ ਦੁਆਲੇ ਦੇ ਬੱਚੇ ਸੀ ਉਹਨਾਂ ਦੇ ਉੱਪਰ ਵੀ ਬਹੁਤ ਲੰਬਾ ਟਾਈਮ ਸਟੱਡੀ ਕੀਤੀ। ਫਿਰ ਜਾ ਕੇ ਉਹਨਾਂ ਨੇ ਆਪਣੀ ਜਿਹੜੀ ਕੋਗਨੈਟਿਵ ਡਿਵੈਲਪਮੈਂਟ ਦੀ ਥਿਊਰੀ ਸੀ ਜਿਹੜੀ ਹਾਲੇ ਅਸੀਂ ਨੇ ਪੜ੍ਹਨੀ ਹੈ ਉਹ ਦਿੱਤੀ, ਤਾਂ ਉਸ ਥਿਊਰੀ ਕਰਕੇ ਇਹਨਾਂ ਨੂੰ ਕੀ ਕਿਹਾ ਜਾਂਦਾ, ਡਿਵੈਲਪਮੈਂਟਲ ਸਾਈਕੋਲੋਜੀ ਦੇ ਫਾਦਰ। ਉਸ ਤੋਂ ਬਾਅਦ ਸਾਈਕੋ ਐਨਾਲਿਸਿਸ ਹੈ ਜਿਹੜਾ ਇਹਨਾਂ ਦੇ ਫਾਦਰ ਹੈਗੇ ਨੇ ਸਿਗਮੰਡ ਫ੍ਰੀਊਡ। ਮਾਡਰਨ ਸਾਈਕੋਲੋਜੀ ਜਿਹੜੀ ਅਸੀਂ ਸਾਈਕੋਲੋਜੀ ਅੱਜ ਦੇ ਟਾਈਮ 'ਤੇ ਪੜ੍ਹ ਰਹੇ ਹਾਂ, ਇਹਨਾਂ ਦੇ ਜਿਹੜੇ ਫਾਦਰ ਨੇ ਉਹ ਹੈਗੇ ਨੇ ਵਿਲਮ ਗੁੰਡ। ਇਹਨਾਂ ਨੇ ਜਿਹੜੀ ਪਹਿਲੀ ਲੈਬ ਸੀਗੀ ਐਕਸਪੈਰੀਮੈਂਟਲ ਲੈਬ ਜਿਹਦੇ ਵਿੱਚ ਸਾਈਕੋਲੋਜੀ ਦੇ ਨਾਲ ਰਿਲੇਟਡ ਕੋਈ ਐਕਸਪੈਰੀਮੈਂਟ ਕੀਤਾ ਜਾ ਸਕਦਾ ਸੀ, ਤਾਂ ਇਹ ਪਹਿਲਾ ਬੰਦਾ ਸੀਗਾ ਸਾਡਾ ਵਿਲਮ ਗੁੰਡ ਜਿਹਨੇ ਪਹਿਲੀ ਲੈਬ ਐਕਸਪੈਰੀਮੈਂਟਲ ਇਸਟੈਬਲਿਸ਼ ਕੀਤੀ ਸੀ। ਤਾਂ ਇਹ ਕਿਹਨੇ 3-4 ਬੰਦੇ ਨੇ ਜਿਹੜੇ ਸਾਨੂੰ ਯਾਦ ਰੱਖਣੇ ਪੈਣਗੇ ਅਤੇ ਅੱਗੇ ਸਾਡੇ ਨਾਲ ਇਹ ਚੱਲਦੇ ਹੀ ਰਹਿਣਗੇ।